ਲੋਕਾਂ ਤੋਂ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਕੁਛ ਯਾਰ ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਚਾਹੀਦੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਕਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ, ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤਾਂ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਨੂੰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਵੀ ਬਾਅਦ ਮਿਲਾਂਗੇ। ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐਂ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ। ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਦਾ ਦੁੱਖ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 10-15 ਦਿਨ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਵੀ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਵਿਡਰਾ ਕਰ ਲਈ ਹੈ, ਫਿਰ ਉਹਦਾ ਸਾਡੇ ਘਰ 'ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹਦੇ ਲਈ ਸਿੱਧੇ ਤੌਰ 'ਤੇ ਪੰਨੂ ਔਰ ਆਯੁਸ਼ ਮੈਡਮ ਜ਼ਿੰਮੇਵਾਰ ਨੇ। ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ 'ਤੇ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਬਲਬੀਰ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਹੋ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂੰਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ ਨੇ ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ, ਕਦੇ ਪੰਜਾਬ ਦੀ। ਲੋਕਾਂ ਤੋਂ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਕੁਛ ਯਾਰ ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਚਾਹੀਦੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਕਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ, ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤਾਂ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਨੂੰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਵੀ ਬਾਅਦ ਮਿਲਾਂਗੇ। ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐਂ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ। ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਦਾ ਦੁੱਖ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 10-15 ਦਿਨ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਵੀ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਵਿਡਰਾ ਕਰ ਲਈ ਹੈ, ਫਿਰ ਉਹਦਾ ਸਾਡੇ ਘਰ 'ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹਦੇ ਲਈ ਸਿੱਧੇ ਤੌਰ 'ਤੇ ਪੰਨੂ ਔਰ ਆਯੁਸ਼ ਮੈਡਮ ਜ਼ਿੰਮੇਵਾਰ ਨੇ। ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ 'ਤੇ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ।
ਗੁਰਬਖਸ਼ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਆ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ ਹੈ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ ਨੇ। ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ ਕਦੇ ਪੰਜਾਬ ਦੀ। ਲੋਕਾਂ ਤੋਂ ਇੱਕ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਪੁੱਛਿਆ, ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਰਹੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ, ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤਾਂ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਿਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਵੀ ਬਾਅਦ 'ਚ ਮਿਲਾਂਗੇ। ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐਂ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ। ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਦਾ ਦੋਖੀ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 10-15 ਦਿਨ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ, ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਵੀ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਬਡਰਾ ਕਰ ਲਈ ਹੈ, ਫਿਰ ਉਹਨਾਂ ਨੇ ਸਾਡੇ ਘਰ 'ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹਦੇ ਲਈ ਸਿੱਧੇ ਤੌਰ 'ਤੇ ਪੰਨੂ ਔਰ ਆਯੁਸ਼ ਮੈਡਮ ਜ਼ਿੰਮੇਵਾਰ ਨੇ। ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ ਤੇ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਗੁਰਬਖਸ਼ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਆ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ ਹੈ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ ਨੇ। ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ ਕਦੇ ਪੰਜਾਬ ਦੀ। ਲੋਕਾਂ ਤੋਂ ਇੱਕ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਪੁੱਛਿਆ, ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਰਹੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ, ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤਾਂ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਿਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਵੀ ਬਾਅਦ 'ਚ ਮਿਲਾਂਗੇ। ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ।
ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ। ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ ਆਪਾਂ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਦਾ ਦੁੱਖ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 10-15 ਦਿਨ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਵੀ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਵਿਡਰਾ ਕਰ ਲਈ ਹੈ, ਫਿਰ ਉਹਦਾ ਸਾਡੇ ਘਰ 'ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹਦੇ ਲਈ ਸਿੱਧੇ ਤੌਰ 'ਤੇ ਪੰਨੂ ਔਰ ਆਯੁਸ਼ ਮੈਡਮ ਜ਼ਿੰਮੇਵਾਰ ਨੇ, ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ ਦਾ ਜਵਾਬ ਤਾਂ ਅਜੇ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਗੁਰਬਖਸ਼ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਆ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ ਨੇ ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ ਕਦੇ ਪੰਜਾਬ ਦੀ। ਲੋਕਾਂ ਤੋਂ ਇੱਕ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਕੁਛ ਹੈ, ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਰਹੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ, ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤਾਂ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਮੇਰੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਵੀ ਬਾਅਦ 'ਚ ਮਿਲਾਂਗੇ। ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ। ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ ਆਪਾਂ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਦਾ ਦੁੱਖ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 10-15 ਦਿਨ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਵੀ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਵਿਡਰਾ ਕਰ ਲਈ ਹੈ, ਫਿਰ ਉਹਦਾ ਸਾਡੇ ਘਰ 'ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹਦੇ ਲਈ ਸਿੱਧੇ ਤੌਰ 'ਤੇ ਪੰਨੂ ਔਰ ਆਯੁਸ਼ ਮੈਡਮ ਜ਼ਿੰਮੇਵਾਰ ਨੇ, ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ ਦਾ ਜਵਾਬ ਤਾਂ ਅਜੇ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਗੁਰਬਖਸ਼ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਆ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ ਨੇ ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ ਕਦੇ ਪੰਜਾਬ ਦੀ। ਲੋਕਾਂ ਤੋਂ ਇੱਕ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਕੁਛ ਹੈ, ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਰਹੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ, ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤਾਂ ਨਜ਼ਰੀਆ ਕੀ ਸੀ,
ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ ਉਹ ਸਾਰੀ ਉਹਨਾਂ ਦੇ ਅੱਗੇ ਰੱਖ ਲਈ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਨੂੰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਵੀ ਬਾਅਦ 'ਚ ਮਿਲਾਂਗੇ। ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐਂ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ। ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ ਕੋਲ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਦਾ ਦੁੱਖ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 10-15 ਦਿਨ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਵੀ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਵਿਡਰਾ ਕਰ ਲਈ ਹੈ, ਫਿਰ ਉਹਦਾ ਸਾਡੇ ਘਰ 'ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹਦੇ ਲਈ ਸਿੱਧੇ ਤੌਰ 'ਤੇ ਪੰਨੂ ਔਰ ਆਯੁਸ਼ ਮੈਡਮ ਜ਼ਿੰਮੇਵਾਰ ਨੇ, ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ 'ਤੇ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਗੁਰਬਖਸ਼ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਹੋ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ ਨੇ। ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ ਕਦੇ ਪੰਜਾਬ ਦੀ। ਲੋਕਾਂ ਤੋਂ ਇੱਕ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਕੁਛ ਹੈ, ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਰਹੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ, ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤਾਂ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀ ਉਹਨਾਂ ਦੇ ਅੱਗੇ ਰੱਖ ਲਈ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਨੂੰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਵੀ ਬਾਅਦ 'ਚ ਮਿਲਾਂਗੇ। ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐਂ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ। ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ ਕੋਲ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਦਾ ਦੁੱਖ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 10-15 ਦਿਨ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਵੀ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਵਿਡਰਾ ਕਰ ਲਈ ਹੈ, ਫਿਰ ਉਹਦਾ ਸਾਡੇ ਘਰ 'ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹਦੇ ਲਈ ਸਿੱਧੇ ਤੌਰ 'ਤੇ ਪੰਨੂ ਔਰ ਆਯੁਸ਼ ਮੈਡਮ ਜ਼ਿੰਮੇਵਾਰ ਨੇ, ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ 'ਤੇ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਗੁਰਬਖਸ਼ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਹੋ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ।
ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ ਨੇ ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ ਕਦੇ ਪੰਜਾਬ ਦੀ। ਲੋਕਾਂ ਤੋਂ ਇੱਕ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਕੁਛ ਯਾਰ ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਚਾਹੀਦੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ, ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤੇ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਿਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਵੀ ਬਾਅਦ 'ਚ ਮਿਲਾਂਗੇ। ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐਂ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ। ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਦਾ ਦੁੱਖ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 2015 ਨੂੰ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ, ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਕਿ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਬਡਰਾ ਕਰ ਲਈ ਹੈ, ਫਿਰ ਉਹਨਾਂ ਨੇ ਸਾਡੇ ਘਰ 'ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹ ਲਈ ਸਿੱਧੇ ਤੌਰ 'ਤੇ ਪੰਨੂ ਔਰ ਆਯੁਸ਼ ਮੈਡਮ ਜ਼ਿੰਮੇਵਾਰ ਨੇ। ਉਹਨਾਂ ਤੇ ਵੀ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ ਤੇ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਗੁਰਬਖਸ਼ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਹੋ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਨੇ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂੰਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ ਨੇ ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ ਕਦੇ ਪੰਜਾਬ ਦੀ। ਲੋਕਾਂ ਤੋਂ ਇੱਕ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਕੁਛ ਯਾਰ ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਚਾਹੀਦੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ, ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤੇ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਿਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਵੀ ਬਾਅਦ 'ਚ ਮਿਲਾਂਗੇ। ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐਂ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ। ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਦਾ ਦੁੱਖ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 2015 ਨੂੰ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ, ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਕਿ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਬਡਰਾ ਕਰ ਲਈ ਹੈ, ਫਿਰ ਉਹਨਾਂ ਨੇ ਸਾਡੇ ਘਰ 'ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹ ਲਈ ਸਿੱਧੇ ਤੌਰ 'ਤੇ
ਪੰਨੂ ਔਰ ਆਯੁਸ਼ੀ ਮੈਡਮ ਜ਼ਿੰਮੇਵਾਰ ਨੇ। ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ ਤੇ ਜਵਾਬ ਤਾਂ ਅਜੇ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਗੁਰਬਖਸ਼ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਆ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ ਨੇ। ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ ਕਦੇ ਪੰਜਾਬ ਦੀ। ਲੋਕਾਂ ਤੋਂ ਇੱਕ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਕੁਛ ਹੈ, ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਰਹੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ? ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤੇ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਮੇਰੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਿਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਵੀ ਬਾਅਦ 'ਚ ਮਿਲਾਂਗੇ। ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐਂ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ। ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਤਾਂ ਦੋਖੀ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 2015 ਨੂੰ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ, ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਕਿ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਵਿਡਰਾ ਕਰ ਲਈ ਹੈ, ਫਿਰ ਉਹਨਾਂ ਨੇ ਸਾਡੇ ਘਰ 'ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹ ਲਈ ਸਿੱਧੇ ਤੌਰ 'ਤੇ ਪੰਨੂ ਔਰ ਆਯੁਸ਼ੀ ਮੈਡਮ ਜ਼ਿੰਮੇਵਾਰ ਨੇ। ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ ਤੇ ਜਵਾਬ ਤਾਂ ਅਜੇ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਗੁਰਬਖਸ਼ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਆ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ ਨੇ। ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ ਕਦੇ ਪੰਜਾਬ ਦੀ। ਲੋਕਾਂ ਤੋਂ ਇੱਕ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਕੁਛ ਹੈ, ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਰਹੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ? ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤੇ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਮੇਰੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ
ਇੰਨਾ ਕਿ ਤਾਂ ਜਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰਜੇਵੇਂ ਨੇ, ਤੁਹਾਨੂੰ 10 ਮਹੀਨਾ ਵੀ ਬਾਅਦ 'ਚ ਮਿਲਾਂਗੇ, ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ। ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ ਕੋਲ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਦਾ ਦੁੱਖ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 10-15 ਦਿਨ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਵੀ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਵਿਡਰਾ ਕਰ ਲਈ ਹੈ, ਫਿਰ ਉਹਦਾ ਸਾਡੇ ਘਰ 'ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹਦੇ ਲਈ ਸਿੱਧੇ ਤੌਰ 'ਤੇ ਪੰਨੂ ਔਰ ਆਯੁਸ਼ ਮੈਡਮ ਜ਼ਿੰਮੇਵਾਰ ਨੇ, ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ ਤੇ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਗੁਰਬਖਸ਼ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਹੋ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂੰਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ ਨੇ ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ ਕਦੇ ਪੰਜਾਬ ਦੀ। ਲੋਕਾਂ ਤੋਂ ਇੱਕ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਕੁਛ ਹੈ, ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਚਾਹੀਦੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ, ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤਾਂ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਨੂੰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰਜੇਵੇਂ ਵੀ ਬਾਅਦ 'ਚ ਮਿਲਾਂਗੇ, ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ। ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ ਕੋਲ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੀ ਇਸ ਦਾ? ਸਭ ਤੋਂ ਵੱਡੀ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 10-15 ਦਿਨ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਵੀ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਵਿਡਰਾ ਕਰ ਲਈ ਹੈ, ਫਿਰ ਉਹਦਾ ਸਾਡੇ ਘਰ 'ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹਦੇ ਲਈ ਸਿੱਧੇ ਤੌਰ 'ਤੇ ਪੰਨੂ ਔਰ ਆਯੁਸ਼ ਮੈਡਮ ਜ਼ਿੰਮੇਵਾਰ ਨੇ, ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ ਤੇ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਗੁਰਬਖਸ਼ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਹੋ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂੰਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ ਨੇ ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ ਕਦੇ ਪੰਜਾਬ ਦੀ। ਲੋਕਾਂ ਤੋਂ ਇੱਕ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਕੁਛ ਹੈ, ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਚਾਹੀਦੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ, ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ
ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤੇ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਨੂੰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ ਹੈ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਿਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਵੀ ਬਾਅਦ 'ਚ ਮਿਲਾਂਗੇ। ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐਂ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ। ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਦਾ ਦੁੱਖ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 2015 ਨੂੰ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ, ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਵੀ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਬਦਲਾ ਕਰ ਹੈ, ਫਿਰ ਉਹਨਾਂ ਨੇ ਸਾਡੇ ਘਰ 'ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹਦੇ ਲਈ ਸਿੱਧੇ ਤੌਰ 'ਤੇ ਪੰਨੂ ਔਰ ਆਯੁਸ਼ ਮੈਡਮ ਜ਼ਿੰਮੇਵਾਰ ਨੇ। ਉਹਨਾਂ ਦਾ ਬਣਦੀ ਕਾਰਵਾਈ ਕਰਨੀ, ਕੋਈ ਇਹਨਾਂ ਦਾ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਗੁਰਬਖਸ਼ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਹੋ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜੇ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ ਹੈ, ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ ਨੇ। ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ, ਕਦੇ ਪੰਜਾਬ ਦੀ। ਲੋਕਾਂ ਤੋਂ ਇੱਕ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਕੁਛ ਯਾਰ ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਰਹੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ, ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤੇ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਬਾਕੀ ਉਮੀਦਵਾਰ ਨੂੰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ ਹੈ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਿਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਵੀ ਬਾਅਦ 'ਚ ਮਿਲਾਂਗੇ। ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐਂ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ। ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਦਾ ਦੁੱਖ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 2015 ਨੂੰ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ, ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਵੀ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਬਦਲਾ ਕਰ ਲਈ ਹੈ, ਫਿਰ ਉਹਨਾਂ ਨੇ ਸਾਡੇ ਘਰ 'ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਸ ਤੌਰ 'ਤੇ ਪੰਨੂ ਔਰ ਆਯੁਸ਼ ਮੈਡਮ ਜ਼ਿੰਮੇਵਾਰ ਨੇ। ਉਹਨਾਂ 'ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ ਦਾ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਗੁਰਬਖਸ਼ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਹੋ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਜ਼ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂੰਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ ਹੈ। ਹਾਲੇ ਤੱਕ ਉਹ ਜਿਸ ਚੀਜ਼ ਨੂੰ
ਰਾਜਨੀਤੀ ਕਹਿੰਦੇ ਆ ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ ਨੇ ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ ਕਦੇ ਪੰਜਾਬ ਦੀ। ਲੋਕਾਂ ਤੋਂ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਪੁੱਛਿਆ, ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਰਹੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ, ਕੀ ਤੱਥ ਰੱਖ ਰਹੇ ਹੋ ਆਖਿਰਕਾਰ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੇਰੇ ਨਾਲ ਹੋਈ ਜੋ ਮੇਰੇ ਪਰਿਵਾਰ ਨਾਲ ਬੀਤੀ ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤਾਂ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ, ਕੋਲ ਟਾਈਮ ਵੀ ਬੜਾ ਘੱਟ ਹੁੰਦਾ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਬਾਅਦ ਮਿਲਾਂਗੇ। ਬਿਲਕੁਲ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ। ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਦਾ ਦੋਖੀ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 2015 ਨੂੰ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ, ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਵੀ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਵਡਰਾ ਕਰ ਲਈ ਹੈ, ਫਿਰ ਉਹ ਤਾਂ ਸਾਡੇ ਘਰ 'ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹਦੇ ਲਈ ਸਿੱਧੇ ਤੌਰ 'ਤੇ ਪੰਨੂ ਔਰ ਆਯੁਸ਼ ਮੈਡਮ ਜ਼ਿੰਮੇਵਾਰ ਨੇ। ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ ਤੇ ਜਵਾਬ ਤਾਂ ਅਜੇ ਤੱਕ ਵੀ ਨਹੀਂ ਕੀਤੀ ਸਾਡੀ। ਬਲਕੌਰ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਹੋ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ ਉਹ ਸਾਡੀ ਮਜਬੂਰੀ ਹੈ। 20 ਤਰੀਕ ਦਾ ਟਾਈਮ ਅਸੀਂ ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ ਨੇ, ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ ਕਦੇ ਪੰਜਾਬ ਦੀ। ਲੋਕਾਂ ਤੋਂ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਪੁੱਛਿਆ, ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਰਹੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ, ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤਾਂ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਬਾਅਦ ਮਿਲਾਂਗੇ। ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ। ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਦਾ ਦੋਖੀ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 2015 ਨੂੰ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ, ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਵੀ ਜਦੋਂ ਸਾਨੂੰ ਪਤਾ ਲੱਗ ਗਿਆ
ਵੀ ਸਿਕਿਉਰਿਟੀ ਵਿਡਰਾ ਕਰ ਲਈ ਹੈ, ਫਿਰ ਉਹਨਾਂ ਨੇ ਸਾਡੇ ਘਰ ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹਦੇ ਲਈ ਸਿੱਧੇ ਤੌਰ ਤੇ ਪੰਨੂ ਔਰ ਆਯੁਸ਼ੀ ਮੈਡਮ ਜ਼ਿੰਮੇਵਾਰ ਨੇ। ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ ਤੇ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਗੁਰਬਖਸ਼ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਹੋ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂੰਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ ਨੇ। ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ, ਕਦੇ ਪੰਜਾਬ ਦੀ। ਲੋਕਾਂ ਤੋਂ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਕੁਛ ਯਾਰ ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਚਾਹੀਦੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ? ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤਾਂ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਨੂੰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਵੀ ਬਾਅਦ 'ਚ ਮਿਲਾਂਗੇ। ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐਂ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ। ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਦਾ ਦੋਖੀ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 10-15 ਦਿਨ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਕਿ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਵਿਡਰਾ ਕਰ ਲਈ ਹੈ, ਫਿਰ ਉਹਨਾਂ ਨੇ ਸਾਡੇ ਘਰ ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹਦੇ ਲਈ ਸਿੱਧੇ ਤੌਰ ਤੇ ਪੰਨੂ ਔਰ ਆਯੁਸ਼ੀ ਮੈਡਮ ਜ਼ਿੰਮੇਵਾਰ ਨੇ। ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ ਤੇ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਗੁਰਬਖਸ਼ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਹੋ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂੰਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ ਨੇ। ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ, ਕਦੇ ਪੰਜਾਬ ਦੀ। ਲੋਕਾਂ ਤੋਂ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਕੁਛ ਯਾਰ ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਚਾਹੀਦੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ? ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤਾਂ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਨੂੰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ
ਇੰਨਾ ਕਿ ਤਾਂ ਜਿਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਵੀ ਬਾਅਦ 'ਚ ਮਿਲਾਂਗੇ, ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ। ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ ਹੋਏ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਦਾ ਦੁੱਖ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 10-15 ਦਿਨ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਵੀ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਵਡਰਾ ਕਰ ਲਈ ਹੈ, ਫਿਰ ਉਹਨਾਂ ਨੇ ਸਾਡੇ ਘਰ 'ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹਦੇ ਲਈ ਸਿੱਧੇ ਤੌਰ 'ਤੇ ਪੰਨੂ ਔਰ ਆਯੁਸ਼ ਮੈਡਮ ਜ਼ਿੰਮੇਵਾਰ ਨੇ, ਉਹਨਾਂ ਤੇ ਨੂੰ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ ਤੇ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਗੁਰਬਖਸ਼ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਹੋ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂੰਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ ਨੇ ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ ਕਦੇ ਪੰਜਾਬ ਦੀ। ਲੋਕਾਂ ਤੋਂ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਕੁਛ ਹੈ, ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਚਾਹੀਦੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ, ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤਾਂ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਿਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਵੀ ਬਾਅਦ 'ਚ ਮਿਲਾਂਗੇ, ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ। ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ ਹੋਏ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਦਾ ਦੁੱਖ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 10-15 ਦਿਨ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਵੀ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਵਡਰਾ ਕਰ ਲਈ ਹੈ, ਫਿਰ ਉਹਨਾਂ ਨੇ ਸਾਡੇ ਘਰ 'ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹਦੇ ਲਈ ਸਿੱਧੇ ਤੌਰ 'ਤੇ ਪੰਨੂ ਔਰ ਆਯੁਸ਼ ਮੈਡਮ ਜ਼ਿੰਮੇਵਾਰ ਨੇ, ਉਹਨਾਂ ਤੇ ਨੂੰ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ ਤੇ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਗੁਰਬਖਸ਼ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਹੋ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂੰਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ ਨੇ ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ ਕਦੇ ਪੰਜਾਬ ਦੀ। ਲੋਕਾਂ ਤੋਂ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਕੁਛ ਹੈ, ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਚਾਹੀਦੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ, ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ?
ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤੇ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਨੂੰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਵੀ ਬਾਅਦ 'ਚ ਮਿਲਾਂਗੇ। ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐਂ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ। ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ ਕੋਲ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਦਾ ਦੋਖੀ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 2015 ਨੂੰ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਕਿ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਵਿਡਰਾ ਕਰ ਲਈ ਹੈ, ਫਿਰ ਉਹਦਾ ਸਾਡੇ ਘਰ 'ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹ ਲਈ ਸਿੱਧੇ ਤੌਰ 'ਤੇ ਪੰਨੂ ਔਰ ਆਯੁਸ਼ ਮੈਡਮ ਜ਼ਿੰਮੇਵਾਰ ਨੇ। ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ 'ਤੇ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਗੁਰਬਖਸ਼ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਹੋ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ ਨੇ। ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ ਕਦੇ ਪੰਜਾਬ ਦੀ। ਲੋਕਾਂ ਤੋਂ ਇੱਕ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਕੁਛ ਯਾਰ ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਰਹੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ, ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤੇ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਨੂੰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਵੀ ਬਾਅਦ 'ਚ ਮਿਲਾਂਗੇ। ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐਂ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ। ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ ਕੋਲ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਦਾ ਦੋਖੀ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 2015 ਨੂੰ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਕਿ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਵਿਡਰਾ ਕਰ ਲਈ ਹੈ, ਫਿਰ ਉਹਦਾ ਸਾਡੇ ਘਰ 'ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹ ਲਈ ਸਿੱਧੇ ਤੌਰ 'ਤੇ ਪੰਨੂ ਔਰ ਆਯੁਸ਼ ਮੈਡਮ ਜ਼ਿੰਮੇਵਾਰ ਨੇ। ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ 'ਤੇ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਗੁਰਬਖਸ਼ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਹੋ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ।
ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ ਜੇ ਤਾਂ ਅਸੀਂ ਫੇਰ ਆਏ ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ ਕਦੇ ਪੰਜਾਬ ਦੀ। ਲੋਕਾਂ ਤੋਂ ਇੱਕ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਕੁਛ ਸ਼ਾਇਦ ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਚਾਹੀਦੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ, ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤਾਂ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਨੂੰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਿਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਵੀ ਬਾਅਦ 'ਚ ਮਿਲਾਂਗੇ। ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐਂ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ। ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ ਕੋਲ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਦਾ ਦੁੱਖ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 2015 ਨੂੰ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਵੀ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਵਿਡਰਾ ਕਰ ਲਈ ਹੈ, ਫਿਰ ਉਹ ਤਾਂ ਸਾਡੇ ਘਰ 'ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹਦੇ ਲਈ ਸਿੱਧੇ ਤੌਰ 'ਤੇ ਪੰਨੂ ਔਰ ਆਯੁਸ਼ ਮੈਡਮ ਜ਼ਿੰਮੇਵਾਰ ਨੇ, ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ ਦਾ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਗੁਰਬਖਸ਼ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਹੋ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ ਜੇ ਤਾਂ ਅਸੀਂ ਫੇਰ ਆਏ। ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ ਕਦੇ ਪੰਜਾਬ ਦੀ। ਲੋਕਾਂ ਤੋਂ ਇੱਕ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਕੁਛ ਸ਼ਾਇਦ ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਚਾਹੀਦੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ, ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤਾਂ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਨੂੰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਿਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਵੀ ਬਾਅਦ 'ਚ ਮਿਲਾਂਗੇ। ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐਂ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ। ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ ਕੋਲ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਦਾ ਦੁੱਖ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 2015 ਨੂੰ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਵੀ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਵਿਡਰਾ ਕਰ ਲਈ ਹੈ, ਫਿਰ ਉਹ ਤਾਂ ਸਾਡੇ ਘਰ 'ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹਦੇ ਲਈ ਸਿੱਧੇ ਤੌਰ 'ਤੇ
ਪੰਨੂ ਔਰ ਆਯੁਸ਼ੀ ਮੈਡਮ ਜ਼ਿੰਮੇਵਾਰ ਨੇ। ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ ਤੇ ਜਵਾਬ ਤਲਬ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਬਲਕੌਰ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਹੋ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ ਕਦੇ ਪੰਜਾਬ ਦੀ। ਲੋਕਾਂ ਤੋਂ ਇੱਕ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਕੁਛ ਯਾਰ ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਚਾਹੀਦੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ? ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤਾਂ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਨੂੰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਵੀ ਬਾਅਦ 'ਚ ਮਿਲਾਂਗੇ। ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐਂ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ। ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ ਕੋਲ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਦਾ ਦੋਖੀ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 10-15 ਦਿਨ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਵੀ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਵਿਡਰਾ ਕਰ ਲਈ ਹੈ, ਫਿਰ ਉਹਦਾ ਸਾਡੇ ਘਰ 'ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹਦੇ ਲਈ ਸਿੱਧੇ ਤੌਰ 'ਤੇ ਪੰਨੂ ਔਰ ਆਯੁਸ਼ੀ ਮੈਡਮ ਜ਼ਿੰਮੇਵਾਰ ਨੇ। ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ ਤੇ ਜਵਾਬ ਤਲਬ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਬਲਕੌਰ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਹੋ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ, ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ ਕਦੇ ਪੰਜਾਬ ਦੀ। ਲੋਕਾਂ ਤੋਂ ਇੱਕ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਕੁਛ ਯਾਰ ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਚਾਹੀਦੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ? ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤਾਂ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਨੂੰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ
ਇੰਨਾ ਕਿ ਤਾਂ ਜਿਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਵੀ ਬਾਅਦ 'ਚ ਮਿਲਾਂਗੇ, ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਹਾਂ ਵੀ ਚਲੋ ਜਦੋਂ ਇਹ ਐਂ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ। ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ ਹੋਏ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਦਾ ਦੁੱਖ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 10-15 ਦਿਨ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ? ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਵੀ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਬਡਰਾ ਕਰ ਲਈ ਹੈ, ਫਿਰ ਉਹਨਾਂ ਨੇ ਸਾਡੇ ਘਰ 'ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹਦੇ ਲਈ ਸਿੱਧੇ ਤੌਰ 'ਤੇ ਤਨੂੰ ਔਰ ਆਯੁਸ਼ ਮੈਡਮ ਜ਼ਿੰਮੇਵਾਰ ਨੇ, ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ ਤੇ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਬਲਕੌਰ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਹੋ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂੰਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ ਨੇ ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ ਕਦੇ ਪੰਜਾਬ ਦੀ। ਲੋਕਾਂ ਤੋਂ ਇੱਕ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਕੁਛ ਸ਼ਾਇਦ ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਚਾਹੀਦੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਕਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ, ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤਾਂ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਨੂੰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਿਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਵੀ ਬਾਅਦ 'ਚ ਮਿਲਾਂਗੇ, ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਹਾਂ ਵੀ ਚਲੋ ਜਦੋਂ ਇਹ ਐਂ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ। ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ ਹੋਏ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਦਾ ਦੁੱਖ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 10-15 ਦਿਨ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ? ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਵੀ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਬਡਰਾ ਕਰ ਲਈ ਹੈ, ਫਿਰ ਉਹਨਾਂ ਨੇ ਸਾਡੇ ਘਰ 'ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹਦੇ ਲਈ ਸਿੱਧੇ ਤੌਰ 'ਤੇ ਤਨੂੰ ਔਰ ਆਯੁਸ਼ ਮੈਡਮ ਜ਼ਿੰਮੇਵਾਰ ਨੇ, ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ ਤੇ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਬਲਕੌਰ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਹੋ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂੰਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ ਨੇ, ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ ਕਦੇ ਪੰਜਾਬ ਦੀ। ਲੋਕਾਂ ਤੋਂ ਇੱਕ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਕੁਛ ਸ਼ਾਇਦ ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਚਾਹੀਦੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ।
ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ, ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤੇ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਨੂੰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਵੀ ਬਾਅਦ 'ਚ ਮਿਲਾਂਗੇ। ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐਂ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ। ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਦਾ ਦੁੱਖ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 2015 ਨੂੰ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ, ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਕਿ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਬਡਰਾ ਕਰ ਲਈ ਹੈ, ਫਿਰ ਉਹਨਾਂ ਨੇ ਸਾਡੇ ਘਰ 'ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹਦੇ ਲਈ ਸਿੱਧੇ ਤੌਰ 'ਤੇ ਪੰਨੂ ਔਰ ਆਯੁਸ਼ੀ ਮੈਡਮ ਜ਼ਿੰਮੇਵਾਰ ਨੇ। ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ ਤੇ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਗੁਰਬਖਸ਼ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਹੋ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂੰਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ ਨੇ। ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ, ਕਦੇ ਪੰਜਾਬ ਦੀ। ਲੋਕਾਂ ਤੋਂ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਕੁਛ ਯਾਰ ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਚਾਹੀਦੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ, ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤੇ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਨੂੰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਵੀ ਬਾਅਦ 'ਚ ਮਿਲਾਂਗੇ। ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐਂ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ। ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਦਾ ਦੁੱਖ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 2015 ਨੂੰ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ, ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਕਿ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਬਡਰਾ ਕਰ ਲਈ ਹੈ, ਫਿਰ ਉਹਨਾਂ ਨੇ ਸਾਡੇ ਘਰ 'ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹਦੇ ਲਈ ਸਿੱਧੇ ਤੌਰ 'ਤੇ ਪੰਨੂ ਔਰ ਆਯੁਸ਼ੀ ਮੈਡਮ ਜ਼ਿੰਮੇਵਾਰ ਨੇ। ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ ਤੇ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਗੁਰਬਖਸ਼ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਹੋ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ
ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂੰਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ ਹੈ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ ਜੇ ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ ਕਦੇ ਪੰਜਾਬ ਦੀ। ਲੋਕਾਂ ਤੋਂ ਇੱਕ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਕੁਛ ਯਾਰ ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਚਾਹੀਦੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਕਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ, ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤੇ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਵੀ ਬਾਅਦ 'ਚ ਮਿਲਾਂਗੇ। ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐਂ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ। ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਤਾਂ ਦੁੱਖ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 2015 ਨੂੰ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ, ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਵੀ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਵਡਰਾ ਕਰ ਲਈ ਹੈ, ਫਿਰ ਉਹਨਾਂ ਨੇ ਸਾਡੇ ਘਰ 'ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹਦੇ ਲਈ ਸਿੱਧੇ ਤੌਰ 'ਤੇ ਤਨੂੰ ਔਰ ਆਯੁਸ਼ ਮੈਡਮ ਜ਼ਿੰਮੇਵਾਰ ਨੇ। ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ ਤੇ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਗੁਰਬਖਸ਼ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਹੋ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂੰਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ ਹੈ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ ਜੇ ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ ਕਦੇ ਪੰਜਾਬ ਦੀ। ਲੋਕਾਂ ਤੋਂ ਇੱਕ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਕੁਛ ਯਾਰ ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਚਾਹੀਦੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਕਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ, ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤੇ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਵੀ ਬਾਅਦ 'ਚ ਮਿਲਾਂਗੇ। ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐਂ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ। ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਤਾਂ ਦੁੱਖ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 2015 ਨੂੰ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ, ਜਦੋਂ ਇਹਨਾਂ ਨੇ ਅਨਾਉਂਸ ਕਰਤੀ।
ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਕਿ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਵਿਡਰਾ ਕਰ ਲਈ ਹੈ, ਫਿਰ ਉਹਦਾ ਸਾਡੇ ਘਰ ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹਦੇ ਲਈ ਸਿੱਧੇ ਤੌਰ ਤੇ ਪੰਨੂ ਔਰ ਆਯੁਸ਼ ਮੈਡਮ ਜ਼ਿੰਮੇਵਾਰ ਨੇ। ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ ਤੇ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਗੁਰਬਖਸ਼ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਆ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ ਹੈ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ ਨੇ। ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ ਕਦੇ ਪੰਜਾਬ ਦੀ। ਲੋਕਾਂ ਤੋਂ ਇੱਕ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਪੁੱਛਿਆ, ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਰਹੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ? ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤੇ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਿਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਵੀ ਬਾਅਦ 'ਚ ਮਿਲਾਂਗੇ। ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐਂ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ। ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਦਾ ਦੋਖੀ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 10-15 ਦਿਨ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ, ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਕਿ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਵਿਡਰਾ ਕਰ ਲਈ ਹੈ, ਫਿਰ ਉਹਦਾ ਸਾਡੇ ਘਰ ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹਦੇ ਲਈ ਸਿੱਧੇ ਤੌਰ ਤੇ ਪੰਨੂ ਔਰ ਆਯੁਸ਼ ਮੈਡਮ ਜ਼ਿੰਮੇਵਾਰ ਨੇ। ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ ਤੇ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਗੁਰਬਖਸ਼ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਆ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ ਹੈ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ ਨੇ। ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ ਕਦੇ ਪੰਜਾਬ ਦੀ। ਲੋਕਾਂ ਤੋਂ ਇੱਕ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਪੁੱਛਿਆ, ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਰਹੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ? ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤੇ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ।
ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ ਹੈ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਿੰਟ ਮਹੀਨਾ ਵੀ ਬਾਅਦ 'ਚ ਮਿਲਾਂਗੇ, ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ, ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਦਾ ਦੁੱਖ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 2015 ਨੂੰ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ, ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਵੀ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਵਡਰਾ ਕਰ ਲਈ ਹੈ, ਫਿਰ ਉਹਨਾਂ ਨੇ ਸਾਡੇ ਘਰ 'ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹ ਲਈ ਸਿੱਧੇ ਤੌਰ 'ਤੇ ਪੰਨੂ ਔਰ ਆਯੁਸ਼ ਮੈਡਮ ਜ਼ਿੰਮੇਵਾਰ ਨੇ, ਉਹਨਾਂ ਤੇ ਵੀ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ ਦਾ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਗੁਰਬਖਸ਼ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਹੋ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂੰਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ ਕਦੇ ਪੰਜਾਬ ਦੀ। ਲੋਕਾਂ ਤੋਂ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਕੁਛ ਹੈ, ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਚਾਹੀਦੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਸਰ ਸਾਡੀ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ, ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤਾਂ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ ਹੈ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਿੰਟ ਮਹੀਨਾ ਵੀ ਬਾਅਦ 'ਚ ਮਿਲਾਂਗੇ, ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ, ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਦਾ ਦੁੱਖ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 2015 ਨੂੰ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ, ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਵੀ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਵਡਰਾ ਕਰ ਲਈ ਹੈ, ਫਿਰ ਉਹਨਾਂ ਨੇ ਸਾਡੇ ਘਰ 'ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹ ਲਈ ਸਿੱਧੇ ਤੌਰ 'ਤੇ ਪੰਨੂ ਔਰ ਆਯੁਸ਼ ਮੈਡਮ ਜ਼ਿੰਮੇਵਾਰ ਨੇ, ਉਹਨਾਂ ਤੇ ਵੀ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ ਦਾ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਗੁਰਬਖਸ਼ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਹੋ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂੰਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ, ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ ਕਦੇ ਪੰਜਾਬ ਦੀ। ਲੋਕਾਂ ਤੋਂ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਕੁਛ ਹੈ, ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਚਾਹੀਦੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ।
ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ, ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤੇ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਿਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਵੀ ਬਾਅਦ 'ਚ ਮਿਲਾਂਗੇ। ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐਂ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ। ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਦਾ ਦੁੱਖ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 2015 ਨੂੰ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ, ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਕਿ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਬਡਰਾ ਕਰ ਲਈ ਹੈ, ਫਿਰ ਉਹਨਾਂ ਨੇ ਸਾਡੇ ਘਰ 'ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹ ਲਈ ਸਿੱਧੇ ਤੌਰ 'ਤੇ ਪੰਨੂ ਔਰ ਆਯੁਸ਼ ਮੈਡਮ ਜ਼ਿੰਮੇਵਾਰ ਨੇ। ਉਹਨਾਂ ਤੇ ਵੀ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ ਤੇ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਗੁਰਬਖਸ਼ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਹੋ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂੰਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ ਕਦੇ ਪੰਜਾਬ ਦੀ। ਲੋਕਾਂ ਤੋਂ ਇੱਕ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ? ਫਿਲਹਾਲ ਸਰਕਾਰ ਤੋਂ ਤਾਂ ਕੁਛ ਸ਼ਾਇਦ ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਚਾਹੀਦੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ, ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤੇ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਿਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਵੀ ਬਾਅਦ 'ਚ ਮਿਲਾਂਗੇ। ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐਂ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ। ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਦਾ ਦੁੱਖ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 2015 ਨੂੰ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ, ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਕਿ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਬਡਰਾ ਕਰ ਲਈ ਹੈ, ਫਿਰ ਉਹਨਾਂ ਨੇ ਸਾਡੇ ਘਰ 'ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹ ਲਈ ਸਿੱਧੇ ਤੌਰ 'ਤੇ ਪੰਨੂ ਔਰ ਆਯੁਸ਼ ਮੈਡਮ ਜ਼ਿੰਮੇਵਾਰ ਨੇ। ਉਹਨਾਂ ਤੇ ਵੀ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ ਤੇ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਗੁਰਬਖਸ਼ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਹੋ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ
ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂੰਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ ਨੇ। ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ, ਕਦੇ ਪੰਜਾਬ ਦੀ। ਲੋਕਾਂ ਤੋਂ ਇੱਕ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਕੁਛ ਹੈ, ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਰਹੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ, ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤੇ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਮੇਰੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ ਹੈ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਿਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਵੀ ਬਾਅਦ 'ਚ ਮਿਲਾਂਗੇ। ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐਂ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ। ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਦਾ ਦੋਖੀ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 2015 ਨੂੰ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ, ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਵੀ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਵਿਡਰਾ ਕਰ ਲਈ ਹੈ, ਫਿਰ ਉਹਨਾਂ ਨੇ ਸਾਡੇ ਘਰ 'ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹ ਲਈ ਸਿੱਧੇ ਤੌਰ 'ਤੇ ਪੰਨੂ ਔਰ ਆਯੁਸ਼ ਮੈਡਮ ਜ਼ਿੰਮੇਵਾਰ ਨੇ। ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ ਤੇ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਬਲਕੌਰ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਹੋ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂੰਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ ਨੇ। ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ, ਕਦੇ ਪੰਜਾਬ ਦੀ। ਲੋਕਾਂ ਤੋਂ ਇੱਕ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਕੁਛ ਹੈ, ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਰਹੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ, ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤੇ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਮੇਰੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ ਹੈ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਿਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਵੀ ਬਾਅਦ 'ਚ ਮਿਲਾਂਗੇ। ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐਂ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ। ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਦਾ ਦੋਖੀ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 2015 ਨੂੰ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ, ਜਦੋਂ ਇਹਨਾਂ ਨੇ ਅਨਾਉਂਸ ਕਰਤੀ।
ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਵੀ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਵਿਡਰਾ ਕਰ ਲਈ ਹੈ ਫਿਰ ਉਹਦਾ ਸਾਡੇ ਘਰ ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹਦੇ ਲਈ ਸਿੱਧੇ ਤੌਰ ਤੇ ਪੰਨੂ ਔਰ ਆਯੁਸ਼ ਮੈਡਮ ਜ਼ਿੰਮੇਵਾਰ ਨੇ। ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ ਤੇ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਗੁਰਬਖਸ਼ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਆ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ ਮੈਂ ਦੇਖੂੰਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ ਜੇ ਤਾਂ ਅਸੀਂ ਫੇਰ ਆਏ ਨੇ। ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ ਕਦੇ ਪੰਜਾਬ ਦੀ। ਲੋਕਾਂ ਤੋਂ ਇੱਕ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਕੁਛ ਹੈ ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਰਹੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ? ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤੇ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਨੂੰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਿਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਵੀ ਬਾਅਦ 'ਚ ਮਿਲਾਂਗੇ। ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐਂ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ। ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ ਕੋਲ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਤਾਂ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ ਹੁੰਦਾ। ਸਾਨੂੰ 15 ਦਿਨ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਵੀ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਵਿਡਰਾ ਕਰ ਲਈ ਹੈ ਫਿਰ ਉਹਦਾ ਸਾਡੇ ਘਰ ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹਦੇ ਲਈ ਸਿੱਧੇ ਤੌਰ ਤੇ ਪੰਨੂ ਔਰ ਆਯੁਸ਼ ਮੈਡਮ ਜ਼ਿੰਮੇਵਾਰ ਨੇ। ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ ਤੇ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਗੁਰਬਖਸ਼ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਆ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ ਮੈਂ ਦੇਖੂੰਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ ਜੇ ਤਾਂ ਅਸੀਂ ਫੇਰ ਆਏ ਨੇ। ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ ਕਦੇ ਪੰਜਾਬ ਦੀ। ਲੋਕਾਂ ਤੋਂ ਇੱਕ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਕੁਛ ਹੈ ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਰਹੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ? ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤੇ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਨੂੰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ।
ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ ਹੈ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਿੰਟ ਮਹੀਨਾ ਵੀ ਬਾਅਦ 'ਚ ਮਿਲਾਂਗੇ, ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐਂ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ, ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ ਹੋਏ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਦਾ ਦੁੱਖ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 2015 ਨੂੰ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ, ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਕਿ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਵਿਡਰਾ ਕਰ ਲਈ ਹੈ, ਫਿਰ ਉਹਨਾਂ ਨੇ ਸਾਡੇ ਘਰ 'ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹਦੇ ਲਈ ਸਿੱਧੇ ਤੌਰ 'ਤੇ ਪੰਨੂ ਔਰ ਆਯੁਸ਼ ਮੈਡਮ ਜ਼ਿੰਮੇਵਾਰ ਨੇ, ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ ਤੇ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਗੁਰਬਖਸ਼ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਹੋ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂੰਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ ਨੇ ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ ਕਦੇ ਪੰਜਾਬ ਦੀ। ਲੋਕਾਂ ਤੋਂ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਕੁਛ ਸ਼ਾਇਦ ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਰਹੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਕਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ, ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤੇ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਨੂੰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ ਹੈ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਿੰਟ ਮਹੀਨਾ ਵੀ ਬਾਅਦ 'ਚ ਮਿਲਾਂਗੇ, ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐਂ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ, ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ ਹੋਏ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਦਾ ਦੁੱਖ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 2015 ਨੂੰ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ, ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਕਿ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਵਿਡਰਾ ਕਰ ਲਈ ਹੈ, ਫਿਰ ਉਹਨਾਂ ਨੇ ਸਾਡੇ ਘਰ 'ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹਦੇ ਲਈ ਸਿੱਧੇ ਤੌਰ 'ਤੇ ਪੰਨੂ ਔਰ ਆਯੁਸ਼ ਮੈਡਮ ਜ਼ਿੰਮੇਵਾਰ ਨੇ, ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ ਤੇ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਗੁਰਬਖਸ਼ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਹੋ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂੰਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ ਨੇ ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ ਕਦੇ ਪੰਜਾਬ ਦੀ। ਲੋਕਾਂ ਤੋਂ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਕੁਛ ਸ਼ਾਇਦ ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਰਹੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ।
ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤੇ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਮੇਰੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਨੂੰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਵੀ ਬਾਅਦ 'ਚ ਮਿਲਾਂਗੇ। ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐਂ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ। ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਦਾ ਦੁੱਖ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 2015 ਨੂੰ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ, ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਵੀ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਬਡਰਾ ਕਰ ਲਈ ਹੈ, ਫਿਰ ਉਹਨਾਂ ਨੇ ਸਾਡੇ ਘਰ 'ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹਦੇ ਲਈ ਸਿੱਧੇ ਤੌਰ 'ਤੇ ਪੰਨੂ ਔਰ ਆਯੁਸ਼ੀ ਮੈਡਮ ਜ਼ਿੰਮੇਵਾਰ ਨੇ। ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ ਤੇ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਗੁਰਬਖਸ਼ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਹੋ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂੰਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ ਨੇ। ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ, ਕਦੇ ਪੰਜਾਬ ਦੀ। ਲੋਕਾਂ ਤੋਂ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਕੁਛ ਯਾਰ ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਚਾਹੀਦੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤੇ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਮੇਰੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਨੂੰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਵੀ ਬਾਅਦ 'ਚ ਮਿਲਾਂਗੇ। ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐਂ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ। ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਦਾ ਦੁੱਖ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 2015 ਨੂੰ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ, ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਵੀ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਬਡਰਾ ਕਰ ਲਈ ਹੈ, ਫਿਰ ਉਹਨਾਂ ਨੇ ਸਾਡੇ ਘਰ 'ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹਦੇ ਲਈ ਸਿੱਧੇ ਤੌਰ 'ਤੇ ਪੰਨੂ ਔਰ ਆਯੁਸ਼ੀ ਮੈਡਮ ਜ਼ਿੰਮੇਵਾਰ ਨੇ। ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ ਤੇ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਗੁਰਬਖਸ਼ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਹੋ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ
ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ ਹੈ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ ਨੇ ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ ਕਦੇ ਪੰਜਾਬ ਦੀ। ਲੋਕਾਂ ਤੋਂ ਇੱਕ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਕੁਛ ਹੈ, ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਚਾਹੀਦੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ, ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤੇ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਨੂੰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਿੰਟ ਮਹੀਨਾ ਵੀ ਬਾਅਦ 'ਚ ਮਿਲਾਂਗੇ। ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐਂ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ। ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਦਾ ਦੁੱਖ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 2015 ਨੂੰ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ, ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਵੀ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਬਦਲਾ ਕਰ ਲਈ ਹੈ, ਫਿਰ ਉਹਨਾਂ ਨੇ ਸਾਡੇ ਘਰ 'ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹਦੇ ਲਈ ਸਿੱਧੇ ਤੌਰ 'ਤੇ ਤਨੂੰ ਔਰ ਆਯੁਸ਼ ਮੈਡਮ ਜ਼ਿੰਮੇਵਾਰ ਨੇ। ਉਹਨਾਂ ਤੇ ਨੂੰ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ ਤੇ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਗੁਰਬਖਸ਼ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਹੋ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ ਹੈ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ ਨੇ ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ ਕਦੇ ਪੰਜਾਬ ਦੀ। ਲੋਕਾਂ ਤੋਂ ਇੱਕ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਕੁਛ ਹੈ, ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਚਾਹੀਦੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ, ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤੇ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਨੂੰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਿੰਟ ਮਹੀਨਾ ਵੀ ਬਾਅਦ 'ਚ ਮਿਲਾਂਗੇ। ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐਂ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ। ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਦਾ ਦੁੱਖ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 2015 ਨੂੰ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ, ਜਦੋਂ ਇਹਨਾਂ ਨੇ ਅਨਾਉਂਸ ਕਰਤੀ।
ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਵੀ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਵਿਡਰਾ ਕਰ ਲਈ ਹੈ, ਫਿਰ ਉਹਦਾ ਸਾਡੇ ਘਰ ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹਦੇ ਲਈ ਸਿੱਧੇ ਤੌਰ ਤੇ ਪੰਨੂ ਔਰ ਆਯੁਸ਼ ਮੈਡਮ ਜ਼ਿੰਮੇਵਾਰ ਨੇ। ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ ਦਾ ਜਵਾਬ ਤਾਂ ਅਜੇ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਗੁਰਬਖਸ਼ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਆ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ ਨੇ। ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ ਕਦੇ ਪੰਜਾਬ ਦੀ। ਲੋਕਾਂ ਤੋਂ ਇੱਕ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਕੁਛ ਹੈ, ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਰਹੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ, ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤੇ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਵੀ ਨਹੀਂ ਬਾਅਦ 'ਚ ਮਿਲਾਂਗੇ। ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐਂ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ। ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਦਾ ਦੋਖੀ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 2015 ਨੂੰ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ, ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਵੀ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਵਿਡਰਾ ਕਰ ਲਈ ਹੈ, ਫਿਰ ਉਹਦਾ ਸਾਡੇ ਘਰ ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹਦੇ ਲਈ ਸਿੱਧੇ ਤੌਰ ਤੇ ਪੰਨੂ ਔਰ ਆਯੁਸ਼ ਮੈਡਮ ਜ਼ਿੰਮੇਵਾਰ ਨੇ। ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ ਦਾ ਜਵਾਬ ਤਾਂ ਅਜੇ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਗੁਰਬਖਸ਼ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਆ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ ਨੇ। ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ ਕਦੇ ਪੰਜਾਬ ਦੀ। ਲੋਕਾਂ ਤੋਂ ਇੱਕ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਕੁਛ ਹੈ, ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਰਹੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ, ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤੇ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ।
ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਵੀ ਬਾਅਦ 'ਚ ਮਿਲਾਂਗੇ, ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐਂ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ, ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ ਕੋਲ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਤਾਂ ਦੋਖੀ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 2015 ਨੂੰ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਵੀ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਵਿਡਰਾ ਕਰ ਲਈ ਹੈ, ਫਿਰ ਉਹਦਾ ਸਾਡੇ ਘਰ 'ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹਦੇ ਲਈ ਸਿੱਧੇ ਤੌਰ 'ਤੇ ਪੰਨੂ ਔਰ ਆਯੁਸ਼ ਮੈਡਮ ਜ਼ਿੰਮੇਵਾਰ ਨੇ, ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ 'ਤੇ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਗੁਰਬਖਸ਼ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਹੋ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂੰਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ ਨੇ ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ ਕਦੇ ਪੰਜਾਬ ਦੀ। ਲੋਕਾਂ ਤੋਂ ਇੱਕ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਕੁਛ ਹੈ, ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਰਹੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ, ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤਾਂ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ, ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਵੀ ਬਾਅਦ 'ਚ ਮਿਲਾਂਗੇ, ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐਂ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ, ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ ਕੋਲ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਤਾਂ ਦੋਖੀ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 2015 ਨੂੰ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਵੀ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਵਿਡਰਾ ਕਰ ਲਈ ਹੈ, ਫਿਰ ਉਹਦਾ ਸਾਡੇ ਘਰ 'ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹਦੇ ਲਈ ਸਿੱਧੇ ਤੌਰ 'ਤੇ ਪੰਨੂ ਔਰ ਆਯੁਸ਼ ਮੈਡਮ ਜ਼ਿੰਮੇਵਾਰ ਨੇ, ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ 'ਤੇ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਗੁਰਬਖਸ਼ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਹੋ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂੰਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ ਨੇ ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ ਕਦੇ ਪੰਜਾਬ ਦੀ। ਲੋਕਾਂ ਤੋਂ ਇੱਕ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਕੁਛ ਹੈ, ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਰਹੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ।
ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ, ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤਾਂ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਵੀਰਵਾਰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਵੀ ਬਾਅਦ 'ਚ ਮਿਲਾਂਗੇ। ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐਂ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ। ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ ਕੋਲ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਦਾ ਦੋਖੀ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 2015 ਨੂੰ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ, ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਕਿ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਵਿਡਰਾ ਕਰ ਲਈ ਹੈ, ਫਿਰ ਉਹਦਾ ਸਾਡੇ ਘਰ 'ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹਦੇ ਲਈ ਸਿੱਧੇ ਤੌਰ 'ਤੇ ਪੰਨੂ ਔਰ ਆਯੁਸ਼ ਮੈਡਮ ਜ਼ਿੰਮੇਵਾਰ ਨੇ, ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ 'ਤੇ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਬਲਕੌਰ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਹੋ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ ਨੇ। ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ, ਕਦੇ ਪੰਜਾਬ ਦੀ। ਲੋਕਾਂ ਤੋਂ ਇੱਕ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ? ਫਿਲਹਾਲ ਸਰਕਾਰ ਤੋਂ ਤਾਂ ਕੁਛ ਹੈ, ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਰਹੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ, ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤਾਂ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਵੀਰਵਾਰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਵੀ ਬਾਅਦ 'ਚ ਮਿਲਾਂਗੇ। ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐਂ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ। ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ ਕੋਲ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਦਾ ਦੋਖੀ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 2015 ਨੂੰ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ, ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਕਿ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਵਿਡਰਾ ਕਰ ਲਈ ਹੈ, ਫਿਰ ਉਹਦਾ ਸਾਡੇ ਘਰ 'ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹਦੇ ਲਈ ਸਿੱਧੇ ਤੌਰ 'ਤੇ ਪੰਨੂ ਔਰ ਆਯੁਸ਼ ਮੈਡਮ ਜ਼ਿੰਮੇਵਾਰ ਨੇ, ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ 'ਤੇ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਬਲਕੌਰ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਹੋ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ
ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ ਹੈ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ ਕਦੇ ਪੰਜਾਬ ਦੀ। ਲੋਕਾਂ ਤੋਂ ਇੱਕ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਕੁਛ ਯਾਰ ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਚਾਹੀਦੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ, ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤਾਂ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਨੂੰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਵੀ ਬਾਅਦ 'ਚ ਮਿਲਾਂਗੇ। ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐਂ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ। ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ ਕੋਲ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਦਾ ਦੁੱਖ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 10-15 ਦਿਨ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਵੀ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਵਿਡਰਾ ਕਰ ਲਈ ਹੈ, ਫਿਰ ਉਹਦਾ ਸਾਡੇ ਘਰ 'ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹਦੇ ਲਈ ਸਿੱਧੇ ਤੌਰ 'ਤੇ ਪੰਨੂ ਔਰ ਆਯੁਸ਼ ਮੈਡਮ ਜ਼ਿੰਮੇਵਾਰ ਨੇ, ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ 'ਤੇ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਗੁਰਬਖਸ਼ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਹੋ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ ਹੈ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ, ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ ਕਦੇ ਪੰਜਾਬ ਦੀ। ਲੋਕਾਂ ਤੋਂ ਇੱਕ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਕੁਛ ਯਾਰ ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਚਾਹੀਦੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ, ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤਾਂ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਨੂੰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਵੀ ਬਾਅਦ 'ਚ ਮਿਲਾਂਗੇ। ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐਂ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ। ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ ਕੋਲ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਦਾ ਦੁੱਖ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 10-15 ਦਿਨ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ ਜਦੋਂ ਇਹਨਾਂ ਨੇ ਅਨਾਉਂਸ ਕਰਤੀ।
ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਵੀ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਬਡਰਾ ਕਰ ਲਈ ਹੈ ਫਿਰ ਉਹਦਾ ਸਾਡੇ ਘਰ ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹਦੇ ਲਈ ਸਿੱਧੇ ਤੌਰ ਤੇ ਤਨੂੰ ਔਰ ਆਯੁਸ਼ ਮੈਡਮ ਜ਼ਿੰਮੇਵਾਰ ਨੇ। ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ ਤੇ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਬਲਕੌਰ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਹੋ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ ਮੈਂ ਦੇਖੂਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ ਜੇ ਤਾਂ ਅਸੀਂ ਫੇਰ ਆਏ ਨੇ। ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ ਕਦੇ ਪੰਜਾਬ ਦੀ। ਲੋਕਾਂ ਤੋਂ ਇੱਕ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਕੁਛ ਯਾਰ ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਚਾਹੀਦੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ? ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤਾਂ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਨੂੰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਵੀ ਬਾਅਦ 'ਚ ਮਿਲਾਂਗੇ। ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐਂ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ। ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਦਾ ਦੋਖੀ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 2015 ਨੂੰ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਵੀ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਬਡਰਾ ਕਰ ਲਈ ਹੈ ਫਿਰ ਉਹਦਾ ਸਾਡੇ ਘਰ ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹਦੇ ਲਈ ਸਿੱਧੇ ਤੌਰ ਤੇ ਤਨੂੰ ਔਰ ਆਯੁਸ਼ ਮੈਡਮ ਜ਼ਿੰਮੇਵਾਰ ਨੇ। ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ ਤੇ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਬਲਕੌਰ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਹੋ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ ਮੈਂ ਦੇਖੂਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ ਜੇ ਤਾਂ ਅਸੀਂ ਫੇਰ ਆਏ ਨੇ। ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ ਕਦੇ ਪੰਜਾਬ ਦੀ। ਲੋਕਾਂ ਤੋਂ ਇੱਕ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਕੁਛ ਯਾਰ ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਚਾਹੀਦੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ? ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤਾਂ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਨੂੰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ।
ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਵੀ ਬਾਅਦ 'ਚ ਮਿਲਾਂਗੇ, ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐਂ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ, ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ ਕੋਲ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਤਾਂ ਦੋਖੀ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ ਤਾਂ 15 ਦਿਨ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਵੀ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਵਿਡਰਾ ਕਰ ਲਈ ਹੈ, ਫਿਰ ਉਹਦਾ ਸਾਡੇ ਘਰ 'ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹਦੇ ਲਈ ਸਿੱਧੇ ਤੌਰ 'ਤੇ ਪੰਨੂ ਔਰ ਆਯੁਸ਼ ਮੈਡਮ ਜ਼ਿੰਮੇਵਾਰ ਨੇ, ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ ਤੇ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਬਲਕੌਰ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ, ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਹੋ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂੰਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ ਨੇ ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ ਕਦੇ ਪੰਜਾਬ ਦੀ। ਲੋਕਾਂ ਤੋਂ ਇੱਕ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਕੁਛ ਯਾਰ ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਚਾਹੀਦੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਕਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ, ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤਾਂ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਨੂੰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ, ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਵੀ ਬਾਅਦ 'ਚ ਮਿਲਾਂਗੇ, ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐਂ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ, ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ ਕੋਲ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਤਾਂ ਦੋਖੀ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ ਤਾਂ 15 ਦਿਨ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਵੀ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਵਿਡਰਾ ਕਰ ਲਈ ਹੈ, ਫਿਰ ਉਹਦਾ ਸਾਡੇ ਘਰ 'ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹਦੇ ਲਈ ਸਿੱਧੇ ਤੌਰ 'ਤੇ ਪੰਨੂ ਔਰ ਆਯੁਸ਼ ਮੈਡਮ ਜ਼ਿੰਮੇਵਾਰ ਨੇ, ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ ਤੇ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਬਲਕੌਰ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ, ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਹੋ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂੰਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ ਨੇ ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ ਕਦੇ ਪੰਜਾਬ ਦੀ। ਲੋਕਾਂ ਤੋਂ ਇੱਕ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਕੁਛ ਯਾਰ ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਚਾਹੀਦੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ।
ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ, ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤੇ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਨੂੰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਿਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਵੀ ਬਾਅਦ 'ਚ ਮਿਲਾਂਗੇ। ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐਂ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ। ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਤਾਂ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 2015 ਨੂੰ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਵੀ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਵਿਡਰਾ ਕਰ ਲਈ ਹੈ, ਫਿਰ ਉਹਦਾ ਸਾਡੇ ਘਰ 'ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹਦੇ ਲਈ ਸਿੱਧੇ ਤੌਰ 'ਤੇ ਪੰਨੂ ਔਰ ਆਯੁਸ਼ ਮੈਡਮ ਜ਼ਿੰਮੇਵਾਰ ਨੇ। ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ ਤੇ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਬਲਕੌਰ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਹੋ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ ਹੈ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ ਨੇ। ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ, ਕਦੇ ਪੰਜਾਬ ਦੀ। ਲੋਕਾਂ ਤੋਂ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ? ਫਿਲਹਾਲ ਸਰਕਾਰ ਤੋਂ ਤਾਂ ਪੁੱਛਿਆ, ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਚਾਹੀਦੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ, ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤੇ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਨੂੰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਿਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਵੀ ਬਾਅਦ 'ਚ ਮਿਲਾਂਗੇ। ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐਂ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ। ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਤਾਂ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 2015 ਨੂੰ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਵੀ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਵਿਡਰਾ ਕਰ ਲਈ ਹੈ, ਫਿਰ ਉਹਦਾ ਸਾਡੇ ਘਰ 'ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹਦੇ ਲਈ ਸਿੱਧੇ ਤੌਰ 'ਤੇ ਪੰਨੂ ਔਰ ਆਯੁਸ਼ ਮੈਡਮ ਜ਼ਿੰਮੇਵਾਰ ਨੇ। ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ ਤੇ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਬਲਕੌਰ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਹੋ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ
ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂੰਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ ਕਦੇ ਪੰਜਾਬ ਦੀ। ਲੋਕਾਂ ਤੋਂ ਇੱਕ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਕੁਛ ਸ਼ਾਇਦ ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਚਾਹੀਦੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ, ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤਾਂ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਨੂੰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਿਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਿੰਟ ਮਹੀਨਾ ਵੀ ਬਾਅਦ 'ਚ ਮਿਲਾਂਗੇ। ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐਂ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ। ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ ਕੋਲ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਦਾ ਦੁੱਖ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 2015 ਨੂੰ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਵੀ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਬਦਲਾ ਕਰ ਲਈ ਹੈ, ਫਿਰ ਉਹ ਤਾਂ ਸਾਡੇ ਘਰ 'ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹਦੇ ਲਈ ਸਿੱਧੇ ਤੌਰ 'ਤੇ ਪੰਨੂ ਔਰ ਆਯੁਸ਼ ਮੈਡਮ ਜ਼ਿੰਮੇਵਾਰ ਨੇ, ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ ਦਾ ਜਵਾਬ ਤਾਂ ਅਜੇ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਗੁਰਬਖਸ਼ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਹੋ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂੰਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ ਕਦੇ ਪੰਜਾਬ ਦੀ। ਲੋਕਾਂ ਤੋਂ ਇੱਕ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਕੁਛ ਸ਼ਾਇਦ ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਚਾਹੀਦੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ, ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤਾਂ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਨੂੰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਿਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਿੰਟ ਮਹੀਨਾ ਵੀ ਬਾਅਦ 'ਚ ਮਿਲਾਂਗੇ। ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐਂ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ। ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ ਕੋਲ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਦਾ ਦੁੱਖ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 2015 ਨੂੰ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ ਜਦੋਂ ਇਹਨਾਂ ਨੇ ਅਨਾਉਂਸ ਕਰਤੀ।
ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਕਿ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਬਡਰਾ ਕਰ ਲਈ ਹੈ, ਫਿਰ ਉਹਦਾ ਸਾਡੇ ਘਰ ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹ ਲਈ ਸਿੱਧੇ ਤੌਰ ਤੇ ਪੰਨੂ ਔਰ ਆਯੁਸ਼ੀ ਮੈਡਮ ਜ਼ਿੰਮੇਵਾਰ ਨੇ। ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ ਤੇ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਬਲਕੌਰ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਹੋ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ ਕਦੇ ਪੰਜਾਬ ਦੀ। ਲੋਕਾਂ ਤੋਂ ਇੱਕ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਕੁਛ ਯਾਰ ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਚਾਹੀਦੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ? ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤਾਂ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਵੀ ਬਾਅਦ 'ਚ ਮਿਲਾਂਗੇ। ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐਂ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ। ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਦਾ ਦੋਖੀ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 10-15 ਦਿਨ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਕਿ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਬਡਰਾ ਕਰ ਲਈ ਹੈ, ਫਿਰ ਉਹਦਾ ਸਾਡੇ ਘਰ ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹ ਲਈ ਸਿੱਧੇ ਤੌਰ ਤੇ ਪੰਨੂ ਔਰ ਆਯੁਸ਼ੀ ਮੈਡਮ ਜ਼ਿੰਮੇਵਾਰ ਨੇ। ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ ਤੇ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਬਲਕੌਰ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਹੋ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ, ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ ਕਦੇ ਪੰਜਾਬ ਦੀ। ਲੋਕਾਂ ਤੋਂ ਇੱਕ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਕੁਛ ਯਾਰ ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਚਾਹੀਦੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ? ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤਾਂ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ।
ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ ਹੈ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਿੰਟ ਮਹੀਨਾ ਵੀ ਬਾਅਦ 'ਚ ਮਿਲਾਂਗੇ, ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ, ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ ਹੋਏ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਤਾਂ ਦੋਖੀ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 2015 ਨੂੰ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਵੀ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਬਡਰਾ ਕਰ ਲਈ ਹੈ, ਫਿਰ ਉਹਨਾਂ ਨੇ ਸਾਡੇ ਘਰ 'ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹਦੇ ਲਈ ਸਿੱਧੇ ਤੌਰ 'ਤੇ ਤਨੂੰ ਔਰ ਆਯੁਸ਼ ਮੈਡਮ ਜ਼ਿੰਮੇਵਾਰ ਨੇ, ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ ਤੇ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਬਲਕੌਰ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ, ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਹੋ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ ਨੇ ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ ਕਦੇ ਪੰਜਾਬ ਦੀ। ਲੋਕਾਂ ਤੋਂ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਕੁਛ ਯਾਰ ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਚਾਹੀਦੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ, ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤਾਂ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ, ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ ਹੈ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਿੰਟ ਮਹੀਨਾ ਵੀ ਬਾਅਦ 'ਚ ਮਿਲਾਂਗੇ, ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ, ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ ਹੋਏ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਤਾਂ ਦੋਖੀ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 2015 ਨੂੰ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਵੀ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਬਡਰਾ ਕਰ ਲਈ ਹੈ, ਫਿਰ ਉਹਨਾਂ ਨੇ ਸਾਡੇ ਘਰ 'ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹਦੇ ਲਈ ਸਿੱਧੇ ਤੌਰ 'ਤੇ ਤਨੂੰ ਔਰ ਆਯੁਸ਼ ਮੈਡਮ ਜ਼ਿੰਮੇਵਾਰ ਨੇ, ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ ਤੇ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਬਲਕੌਰ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ, ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਹੋ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ ਨੇ ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ ਕਦੇ ਪੰਜਾਬ ਦੀ। ਲੋਕਾਂ ਤੋਂ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਕੁਛ ਯਾਰ ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਚਾਹੀਦੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ।
ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਕਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ, ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤੇ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਨੂੰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਿਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਵੀ ਬਾਅਦ 'ਚ ਮਿਲਾਂਗੇ। ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐਂ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ। ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ ਕੋਲ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਤਾਂ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 2015 ਨੂੰ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਕਿ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਵਿਡਰਾ ਕਰ ਲਈ ਹੈ, ਫਿਰ ਉਹਦਾ ਸਾਡੇ ਘਰ 'ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹਦੇ ਲਈ ਸਿੱਧੇ ਤੌਰ 'ਤੇ ਪੰਨੂ ਔਰ ਆਯੁਸ਼ ਮੈਡਮ ਜ਼ਿੰਮੇਵਾਰ ਨੇ। ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ ਤੇ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਬਲਕੌਰ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਹੋ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ ਨੇ। ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ, ਕਦੇ ਪੰਜਾਬ ਦੀ। ਲੋਕਾਂ ਤੋਂ ਇੱਕ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਕੁਛ ਯਾਰ ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਚਾਹੀਦੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਕਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ, ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤੇ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਨੂੰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਿਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਵੀ ਬਾਅਦ 'ਚ ਮਿਲਾਂਗੇ। ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐਂ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ। ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ ਕੋਲ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਤਾਂ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 2015 ਨੂੰ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਕਿ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਵਿਡਰਾ ਕਰ ਲਈ ਹੈ, ਫਿਰ ਉਹਦਾ ਸਾਡੇ ਘਰ 'ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹਦੇ ਲਈ ਸਿੱਧੇ ਤੌਰ 'ਤੇ ਪੰਨੂ ਔਰ ਆਯੁਸ਼ ਮੈਡਮ ਜ਼ਿੰਮੇਵਾਰ ਨੇ। ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ ਤੇ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਬਲਕੌਰ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਹੋ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ
ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂੰਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ ਨੇ ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ, ਕਦੇ ਪੰਜਾਬ ਦੀ। ਲੋਕਾਂ ਤੋਂ ਇੱਕ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਕੁਛ ਸ਼ਾਇਦ ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਰਹੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ, ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤੇ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਨੂੰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਿਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਵੀ ਬਾਅਦ 'ਚ ਮਿਲਾਂਗੇ। ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐਂ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ। ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ ਹੋਏ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਦਾ ਦੋਖੀ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 2015 ਨੂੰ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ, ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਵੀ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਵਿਡਰਾ ਕਰ ਲਈ ਹੈ, ਫਿਰ ਉਹਦਾ ਸਾਡੇ ਘਰ 'ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹਦੇ ਲਈ ਸਿੱਧੇ ਤੌਰ 'ਤੇ ਪੰਨੂ ਔਰ ਆਯੁਸ਼ ਮੈਡਮ ਜ਼ਿੰਮੇਵਾਰ ਨੇ। ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ ਤੇ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਬਲਕੌਰ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਹੋ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂੰਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ ਨੇ ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ, ਕਦੇ ਪੰਜਾਬ ਦੀ। ਲੋਕਾਂ ਤੋਂ ਇੱਕ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਕੁਛ ਸ਼ਾਇਦ ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਰਹੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ, ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤੇ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਨੂੰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਿਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਵੀ ਬਾਅਦ 'ਚ ਮਿਲਾਂਗੇ। ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐਂ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ। ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ ਹੋਏ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਦਾ ਦੋਖੀ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 2015 ਨੂੰ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ, ਜਦੋਂ ਇਹਨਾਂ ਨੇ ਅਨਾਉਂਸ ਕਰਤੀ।
ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਕਿ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਬਡਰਾ ਕਰ ਲਈ ਹੈ, ਫਿਰ ਉਹਦਾ ਸਾਡੇ ਘਰ ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹਦੇ ਲਈ ਸਿੱਧੇ ਤੌਰ ਤੇ ਪੰਨੂ ਔਰ ਆਯੁਸ਼ ਮੈਡਮ ਜ਼ਿੰਮੇਵਾਰ ਨੇ। ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ ਤੇ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਗੁਰਬਖਸ਼ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਹੋ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਮੈਂ ਸੁਣਿਆ। ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂੰਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ। ਜੇ ਤਾਂ ਅਸੀਂ ਫੇਰ ਆਏ ਦੇਖੋ, ਜੋ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ, ਕਦੇ ਪੰਜਾਬ ਦੀ। ਲੋਕਾਂ ਤੋਂ ਇੱਕ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਕੁਛ ਸ਼ਾਇਦ ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਚਾਹੀਦੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ? ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤਾਂ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਨੂੰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਵੀ ਬਾਅਦ 'ਚ ਮਿਲਾਂਗੇ। ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ। ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਦਾ ਦੋਸ਼ੀ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ ਨੂੰ 10-15 ਦਿਨ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਕਿ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਬਡਰਾ ਕਰ ਲਈ ਹੈ, ਫਿਰ ਉਹਦਾ ਸਾਡੇ ਘਰ ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹਦੇ ਲਈ ਸਿੱਧੇ ਤੌਰ ਤੇ ਪੰਨੂ ਔਰ ਆਯੁਸ਼ ਮੈਡਮ ਜ਼ਿੰਮੇਵਾਰ ਨੇ। ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ ਤੇ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਗੁਰਬਖਸ਼ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਹੋ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂੰਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ। ਜੇ ਤਾਂ ਅਸੀਂ ਫੇਰ ਆਏ ਦੇਖੋ, ਜੋ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ, ਕਦੇ ਪੰਜਾਬ ਦੀ। ਲੋਕਾਂ ਤੋਂ ਇੱਕ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਕੁਛ ਸ਼ਾਇਦ ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਚਾਹੀਦੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ? ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤਾਂ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਨੂੰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ।
ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ ਹੈ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਵੀ ਬਾਅਦ 'ਚ ਮਿਲਾਂਗੇ, ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ, ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ ਹੋਏ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਤਾਂ ਦੁੱਖ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 10-15 ਨੂੰ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ, ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਕਿ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਵਡਰਾ ਕਰ ਲਈ ਹੈ, ਫਿਰ ਉਹਨਾਂ ਨੇ ਸਾਡੇ ਘਰ 'ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਫਿਰ ਲਈ ਸਿੱਧੇ ਤੌਰ 'ਤੇ ਪੰਨੂ ਔਰ ਆਯੁਸ਼ ਮੈਡਮ ਜ਼ਿੰਮੇਵਾਰ ਨੇ, ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ ਤੇ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਗੁਰਬਖਸ਼ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਹੋ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂੰਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ ਨੇ ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ, ਕਦੇ ਪੰਜਾਬ ਦੀ। ਲੋਕਾਂ ਤੋਂ ਇੱਕ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਪੁੱਛਿਆ, ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਚਾਹੀਦੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ, ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤਾਂ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ ਹੈ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਵੀ ਬਾਅਦ 'ਚ ਮਿਲਾਂਗੇ, ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ, ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ ਹੋਏ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਤਾਂ ਦੁੱਖ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 10-15 ਨੂੰ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ, ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਕਿ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਵਡਰਾ ਕਰ ਲਈ ਹੈ, ਫਿਰ ਉਹਨਾਂ ਨੇ ਸਾਡੇ ਘਰ 'ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਫਿਰ ਲਈ ਸਿੱਧੇ ਤੌਰ 'ਤੇ ਪੰਨੂ ਔਰ ਆਯੁਸ਼ ਮੈਡਮ ਜ਼ਿੰਮੇਵਾਰ ਨੇ, ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ ਤੇ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਗੁਰਬਖਸ਼ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਹੋ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂੰਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ ਨੇ ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ, ਕਦੇ ਪੰਜਾਬ ਦੀ। ਲੋਕਾਂ ਤੋਂ ਇੱਕ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਪੁੱਛਿਆ, ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਚਾਹੀਦੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ।
ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਕਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ, ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤੇ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਨੂੰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਵੀ ਬਾਅਦ 'ਚ ਮਿਲਾਂਗੇ। ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ। ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ ਹੋਏ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਦਾ ਦੋਖੀ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 2015 ਨੂੰ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਵੀ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਬਦਲਾ ਕਰ ਲਈ ਹੈ, ਫਿਰ ਉਹਦਾ ਸਾਡੇ ਘਰ 'ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹਦੇ ਲਈ ਸਿੱਧੇ ਤੌਰ 'ਤੇ ਪੰਨੂ ਔਰ ਆਯੁਸ਼ ਮੈਡਮ ਜ਼ਿੰਮੇਵਾਰ ਨੇ। ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ ਤੇ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਗੁਰਬਖਸ਼ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਹੋ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ ਨੇ। ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ, ਕਦੇ ਪੰਜਾਬ ਦੀ। ਲੋਕਾਂ ਤੋਂ ਇੱਕ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਪੁੱਛਿਆ, ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਰਹੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਕਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ, ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤੇ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਨੂੰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਵੀ ਬਾਅਦ 'ਚ ਮਿਲਾਂਗੇ। ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ। ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ ਹੋਏ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਦਾ ਦੋਖੀ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 2015 ਨੂੰ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਵੀ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਬਦਲਾ ਕਰ ਲਈ ਹੈ, ਫਿਰ ਉਹਦਾ ਸਾਡੇ ਘਰ 'ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹਦੇ ਲਈ ਸਿੱਧੇ ਤੌਰ 'ਤੇ ਪੰਨੂ ਔਰ ਆਯੁਸ਼ ਮੈਡਮ ਜ਼ਿੰਮੇਵਾਰ ਨੇ। ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ ਤੇ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਗੁਰਬਖਸ਼ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਹੋ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ
ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂੰਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ ਨੇ ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ, ਕਦੇ ਪੰਜਾਬ ਦੀ। ਲੋਕਾਂ ਤੋਂ ਇੱਕ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਕੁਛ ਯਾਰ ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਚਾਹੀਦੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ, ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤਾਂ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਨੂੰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਵੀ ਬਾਅਦ 'ਚ ਮਿਲਾਂਗੇ। ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐਂ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ। ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਦਾ ਦੋਖੀ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 2015 ਨੂੰ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਵੀ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਵਿਡਰਾ ਕਰ ਲਈ ਹੈ, ਫਿਰ ਉਹਦਾ ਸਾਡੇ ਘਰ 'ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹਦੇ ਲਈ ਸਿੱਧੇ ਤੌਰ 'ਤੇ ਪੰਨੂ ਔਰ ਆਯੁਸ਼ ਮੈਡਮ ਜ਼ਿੰਮੇਵਾਰ ਨੇ। ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ ਤੇ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਗੁਰਬਖਸ਼ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਹੋ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂੰਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ ਨੇ ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ, ਕਦੇ ਪੰਜਾਬ ਦੀ। ਲੋਕਾਂ ਤੋਂ ਇੱਕ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਕੁਛ ਯਾਰ ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਚਾਹੀਦੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ, ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤਾਂ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਨੂੰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਵੀ ਬਾਅਦ 'ਚ ਮਿਲਾਂਗੇ। ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐਂ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ। ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਦਾ ਦੋਖੀ ਇਹ ਜ਼ਿੰਮੇਵਾਰ ਅਫਸਰ ਨੇ,
ਕਿਉਂਕਿ ਸਿਕਿਉਰਿਟੀ ਘਟੀ 10-15 ਦਿਨ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਵੀ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਵਡਰਾ ਕਰ ਲਈ ਹੈ, ਫਿਰ ਉਹਨਾਂ ਨੇ ਸਾਡੇ ਘਰ 'ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹਦੇ ਲਈ ਸਿੱਧੇ ਤੌਰ ਤੇ ਪੰਨੂ ਔਰ ਆਯੁਸ਼ ਮੈਡਮ ਜ਼ਿੰਮੇਵਾਰ ਨੇ। ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ ਤੇ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਗੁਰਬਖਸ਼ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਹੋ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂੰਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ ਕਦੇ ਪੰਜਾਬ ਦੀ। ਲੋਕਾਂ ਤੋਂ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਕੁਛ ਹੈ, ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਰਹੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ? ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤਾਂ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਨੂੰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਵੀ ਬਾਅਦ 'ਚ ਮਿਲਾਂਗੇ। ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐਂ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ। ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਦਾ ਦੋਖੀ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 10-15 ਦਿਨ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਵੀ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਵਡਰਾ ਕਰ ਲਈ ਹੈ, ਫਿਰ ਉਹਨਾਂ ਨੇ ਸਾਡੇ ਘਰ 'ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹਦੇ ਲਈ ਸਿੱਧੇ ਤੌਰ ਤੇ ਪੰਨੂ ਔਰ ਆਯੁਸ਼ ਮੈਡਮ ਜ਼ਿੰਮੇਵਾਰ ਨੇ। ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ ਤੇ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਗੁਰਬਖਸ਼ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਹੋ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂੰਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ, ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ ਕਦੇ ਪੰਜਾਬ ਦੀ। ਲੋਕਾਂ ਤੋਂ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਕੁਛ ਹੈ, ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਰਹੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ? ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤਾਂ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਨੂੰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ,
ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਵੀ ਬਾਅਦ 'ਚ ਮਿਲਾਂਗੇ, ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐਂ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ, ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ ਕੋਲ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਦਾ ਦੋਖੀ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 2015 ਨੂੰ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਕਿ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਵਿਡਰਾ ਕਰ ਲਈ ਹੈ, ਫਿਰ ਉਹਦਾ ਸਾਡੇ ਘਰ 'ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹਦੇ ਲਈ ਸਿੱਧੇ ਤੌਰ 'ਤੇ ਪੰਨੂ ਔਰ ਆਯੁਸ਼ ਮੈਡਮ ਜ਼ਿੰਮੇਵਾਰ ਨੇ, ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ 'ਤੇ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਬਲਕੌਰ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਹੋ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ ਹੈ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ ਨੇ, ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ ਕਦੇ ਪੰਜਾਬ ਦੀ। ਲੋਕਾਂ ਤੋਂ ਇੱਕ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ? ਫਿਲਹਾਲ ਸਰਕਾਰ ਤੋਂ ਤਾਂ ਕੁਛ ਯਾਰ ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਚਾਹੀਦੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ, ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤਾਂ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਵੀ ਬਾਅਦ 'ਚ ਮਿਲਾਂਗੇ, ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐਂ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ, ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ ਕੋਲ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਦਾ ਦੋਖੀ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 2015 ਨੂੰ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਕਿ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਵਿਡਰਾ ਕਰ ਲਈ ਹੈ, ਫਿਰ ਉਹਦਾ ਸਾਡੇ ਘਰ 'ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹਦੇ ਲਈ ਸਿੱਧੇ ਤੌਰ 'ਤੇ ਪੰਨੂ ਔਰ ਆਯੁਸ਼ ਮੈਡਮ ਜ਼ਿੰਮੇਵਾਰ ਨੇ, ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ 'ਤੇ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਬਲਕੌਰ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਹੋ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ ਹੈ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ ਨੇ, ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ ਕਦੇ ਪੰਜਾਬ ਦੀ। ਲੋਕਾਂ ਤੋਂ ਇੱਕ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ? ਫਿਲਹਾਲ ਸਰਕਾਰ ਤੋਂ ਤਾਂ ਕੁਛ ਯਾਰ ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਚਾਹੀਦੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ
ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਕਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ, ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤਾਂ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਨੂੰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਿਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਵੀ ਬਾਅਦ 'ਚ ਮਿਲਾਂਗੇ। ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐਂ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ। ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ ਕੋਲ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਦਾ ਦੋਖੀ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 2015 ਨੂੰ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਵੀ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਵਿਡਰਾ ਕਰ ਲਈ ਹੈ, ਫਿਰ ਉਹ ਤਾਂ ਸਾਡੇ ਘਰ 'ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹਦੇ ਲਈ ਸਿੱਧੇ ਤੌਰ 'ਤੇ ਪੰਨੂ ਔਰ ਆਯੁਸ਼ ਮੈਡਮ ਜ਼ਿੰਮੇਵਾਰ ਨੇ। ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ ਦਾ ਜਵਾਬ ਤਾਂ ਅਜੇ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਗੁਰਬਖਸ਼ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਆ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ ਨੇ। ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ ਕਦੇ ਪੰਜਾਬ ਦੀ। ਲੋਕਾਂ ਤੋਂ ਇੱਕ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਖੁਸ਼ ਹੈ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਕਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ, ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤਾਂ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਨੂੰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਿਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਵੀ ਬਾਅਦ 'ਚ ਮਿਲਾਂਗੇ। ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐਂ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ। ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ ਕੋਲ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਦਾ ਦੋਖੀ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 2015 ਨੂੰ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਵੀ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਵਿਡਰਾ ਕਰ ਲਈ ਹੈ, ਫਿਰ ਉਹ ਤਾਂ ਸਾਡੇ ਘਰ 'ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹਦੇ ਲਈ ਸਿੱਧੇ ਤੌਰ 'ਤੇ ਪੰਨੂ ਔਰ ਆਯੁਸ਼ ਮੈਡਮ ਜ਼ਿੰਮੇਵਾਰ ਨੇ। ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ ਦਾ ਜਵਾਬ ਤਾਂ ਅਜੇ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਗੁਰਬਖਸ਼ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਆ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ
ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ ਮੈਂ ਦੇਖੂੰਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ ਨੇ ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ ਕਦੇ ਪੰਜਾਬ ਦੀ। ਲੋਕਾਂ ਤੋਂ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਕੁਛ ਸ਼ਹਿਰ ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਰਹੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ, ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤਾਂ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਨੂੰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਵੀ ਬਾਅਦ 'ਚ ਮਿਲਾਂਗੇ। ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐਂ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ। ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ ਕੋਲ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਦਾ ਦੋਖੀ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 2015 ਨੂੰ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਕਿ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਵਿਡਰਾ ਕਰ ਲਈ ਹੈ, ਫਿਰ ਉਹਦਾ ਸਾਡੇ ਘਰ 'ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹਦੇ ਲਈ ਸਿੱਧੇ ਤੌਰ 'ਤੇ ਪੰਨੂ ਔਰ ਆਯੁਸ਼ ਮੈਡਮ ਜ਼ਿੰਮੇਵਾਰ ਨੇ। ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ ਤੇ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਗੁਰਬਖਸ਼ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਹੋ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ ਮੈਂ ਦੇਖੂੰਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ ਨੇ ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ ਕਦੇ ਪੰਜਾਬ ਦੀ। ਲੋਕਾਂ ਤੋਂ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਕੁਛ ਸ਼ਹਿਰ ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਰਹੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ, ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤਾਂ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਨੂੰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਵੀ ਬਾਅਦ 'ਚ ਮਿਲਾਂਗੇ। ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐਂ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ। ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ ਕੋਲ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਦਾ ਦੋਖੀ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 2015 ਨੂੰ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ ਜਦੋਂ ਇਹਨਾਂ ਨੇ ਅਨਾਉਂਸ ਕਰਤੀ।
ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਕਿ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਬਡਰਾ ਕਰ ਲਈ ਹੈ, ਫਿਰ ਉਹਦਾ ਸਾਡੇ ਘਰ ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹ ਲਈ ਸਿੱਧੇ ਤੌਰ ਤੇ ਪੰਨੂ ਔਰ ਆਯੁਸ਼ ਮੈਡਮ ਜ਼ਿੰਮੇਵਾਰ ਨੇ। ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ ਤੇ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਗੁਰਬਖਸ਼ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਹੋ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂੰਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਆ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ ਕਦੇ ਪੰਜਾਬ ਦੀ। ਲੋਕਾਂ ਤੋਂ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਕੁਛ ਯਾਰ ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਚਾਹੀਦੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ? ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤੇ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਨੂੰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਵੀ ਬਾਅਦ 'ਚ ਮਿਲਾਂਗੇ। ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐਂ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ। ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਦਾ ਦੋਖੀ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 10-15 ਦਿਨ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਕਿ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਬਡਰਾ ਕਰ ਲਈ ਹੈ, ਫਿਰ ਉਹਦਾ ਸਾਡੇ ਘਰ ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹ ਲਈ ਸਿੱਧੇ ਤੌਰ ਤੇ ਪੰਨੂ ਔਰ ਆਯੁਸ਼ ਮੈਡਮ ਜ਼ਿੰਮੇਵਾਰ ਨੇ। ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ ਤੇ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਗੁਰਬਖਸ਼ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਹੋ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂੰਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ, ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਆ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ ਕਦੇ ਪੰਜਾਬ ਦੀ। ਲੋਕਾਂ ਤੋਂ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਕੁਛ ਯਾਰ ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਚਾਹੀਦੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ? ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤੇ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਨੂੰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ।
ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ ਹੈ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਿੰਟ ਮਹੀਨਾ ਵੀ ਬਾਅਦ 'ਚ ਮਿਲਾਂਗੇ, ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ, ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ ਹੋਏ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਤਾਂ ਦੁੱਖ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 10-15 ਨੂੰ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ, ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਵੀ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਵਡਰਾ ਕਰ ਲਈ ਹੈ, ਫਿਰ ਉਹਨਾਂ ਨੇ ਸਾਡੇ ਘਰ 'ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹ ਲਈ ਸਿੱਧੇ ਤੌਰ 'ਤੇ ਪੰਨੂ ਔਰ ਆਯੁਸ਼ ਮੈਡਮ ਜ਼ਿੰਮੇਵਾਰ ਨੇ, ਉਹਨਾਂ ਤੇ ਨੂੰ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ ਦਾ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਗੁਰਬਖਸ਼ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਹੋ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂੰਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ ਕਦੇ ਪੰਜਾਬ ਦੀ। ਲੋਕਾਂ ਤੋਂ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਕੁਛ ਹੈ, ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਚਾਹੀਦੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ, ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤਾਂ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ ਹੈ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਿੰਟ ਮਹੀਨਾ ਵੀ ਬਾਅਦ 'ਚ ਮਿਲਾਂਗੇ, ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ, ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ ਹੋਏ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਤਾਂ ਦੁੱਖ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 10-15 ਨੂੰ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ, ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਵੀ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਵਡਰਾ ਕਰ ਲਈ ਹੈ, ਫਿਰ ਉਹਨਾਂ ਨੇ ਸਾਡੇ ਘਰ 'ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹ ਲਈ ਸਿੱਧੇ ਤੌਰ 'ਤੇ ਪੰਨੂ ਔਰ ਆਯੁਸ਼ ਮੈਡਮ ਜ਼ਿੰਮੇਵਾਰ ਨੇ, ਉਹਨਾਂ ਤੇ ਨੂੰ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ ਦਾ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਗੁਰਬਖਸ਼ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਹੋ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂੰਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ, ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ ਕਦੇ ਪੰਜਾਬ ਦੀ। ਲੋਕਾਂ ਤੋਂ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਕੁਛ ਹੈ, ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਚਾਹੀਦੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ।
ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ, ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤੇ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਨੂੰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਿਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਵੀ ਬਾਅਦ 'ਚ ਮਿਲਾਂਗੇ। ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐਂ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ। ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਦਾ ਦੁੱਖ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 10-15 ਦਿਨ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ, ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਕਿ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਬਡਰਾ ਕਰ ਲਈ ਹੈ, ਫਿਰ ਉਹਨਾਂ ਨੇ ਸਾਡੇ ਘਰ 'ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹ ਲਈ ਸਿੱਧੇ ਤੌਰ 'ਤੇ ਪੰਨੂ ਔਰ ਆਯੁਸ਼ੀ ਮੈਡਮ ਜ਼ਿੰਮੇਵਾਰ ਨੇ। ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ ਤੇ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਗੁਰਬਖਸ਼ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਹੋ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂੰਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ ਕਦੇ ਪੰਜਾਬ ਦੀ। ਲੋਕਾਂ ਤੋਂ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਕੁਛ ਯਾਰ ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਚਾਹੀਦੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ, ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤੇ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਨੂੰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਿਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਵੀ ਬਾਅਦ 'ਚ ਮਿਲਾਂਗੇ। ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐਂ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ। ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਦਾ ਦੁੱਖ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 10-15 ਦਿਨ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ, ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਕਿ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਬਡਰਾ ਕਰ ਲਈ ਹੈ, ਫਿਰ ਉਹਨਾਂ ਨੇ ਸਾਡੇ ਘਰ 'ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹ ਲਈ ਸਿੱਧੇ ਤੌਰ 'ਤੇ ਪੰਨੂ ਔਰ ਆਯੁਸ਼ੀ ਮੈਡਮ ਜ਼ਿੰਮੇਵਾਰ ਨੇ। ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ ਤੇ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਗੁਰਬਖਸ਼ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਹੋ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ
ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ ਹੈ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ ਨੇ ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ ਕਦੇ ਪੰਜਾਬ ਦੀ। ਲੋਕਾਂ ਤੋਂ ਇੱਕ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਕੁਛ ਹੈ, ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਰਹੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ, ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤੇ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਮੇਰੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ ਹੈ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਵੀ ਬਾਅਦ 'ਚ ਮਿਲਾਂਗੇ। ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐਂ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ। ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਦਾ ਦੁੱਖ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 2015 ਨੂੰ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ, ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਵੀ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਬਡਰਾ ਕਰ ਲਈ ਹੈ, ਫਿਰ ਉਹਨਾਂ ਨੇ ਸਾਡੇ ਘਰ 'ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹ ਲਈ ਸਿੱਧੇ ਤੌਰ 'ਤੇ ਪੰਨੂ ਔਰ ਆਯੁਸ਼ ਮੈਡਮ ਜ਼ਿੰਮੇਵਾਰ ਨੇ। ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ ਤੇ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਗੁਰਬਖਸ਼ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਹੋ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜਿਹੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ ਹੈ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ ਨੇ ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ ਕਦੇ ਪੰਜਾਬ ਦੀ। ਲੋਕਾਂ ਤੋਂ ਇੱਕ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਕੁਛ ਹੈ, ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਰਹੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ, ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤੇ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਮੇਰੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ ਹੈ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਵੀ ਬਾਅਦ 'ਚ ਮਿਲਾਂਗੇ। ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐਂ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ। ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਦਾ ਦੁੱਖ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ 2015 ਨੂੰ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ, ਜਦੋਂ ਇਹਨਾਂ ਨੇ ਅਨਾਉਂਸ ਕਰਤੀ।
ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਵੀ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਬਡਰਾ ਕਰ ਲਈ ਹੈ, ਫਿਰ ਉਹਦਾ ਸਾਡੇ ਘਰ ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹਦੇ ਲਈ ਸਿੱਧੇ ਤੌਰ ਤੇ ਪੰਨੂ ਔਰ ਆਯੁਸ਼ ਮੈਡਮ ਜ਼ਿੰਮੇਵਾਰ ਨੇ। ਉਹਨਾਂ ਤੇ ਵੀ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ ਤੇ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਗੁਰਬਖਸ਼ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਹੋ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਮੈਂ ਸੁਣਿਆ। ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂੰਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ ਨੇ। ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ, ਕਦੇ ਪੰਜਾਬ ਦੀ। ਲੋਕਾਂ ਤੋਂ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਕੁਛ ਯਾਰ ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਚਾਹੀਦੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ? ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤਾਂ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਨੂੰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ। ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਵੀ ਬਾਅਦ 'ਚ ਮਿਲਾਂਗੇ। ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ ਇੱਥੇ ਪਹੁੰਚੇ ਵੀ ਚਲੋ ਜਦੋਂ ਇਹ ਐਂ ਕਰਦੇ ਫਿਰ ਆਪਾਂ ਵੀ ਚੱਲੀਏ ਲੋਕਾਂ ਕੋਲੇ। ਲੋਕ ਤਾਂ ਨਾਲ ਖੜੇ ਨਹੀਂ ਨਾ, ਉਹ ਨਹੀਂ ਖੜੇ। ਅਹਿਮ ਕਾਰਨ ਕਿਹਨੂੰ ਮੰਨਦੇ ਹੋ ਕਿ ਸਿਕਿਉਰਿਟੀ ਜਿਹੜੀ ਘਟਾਈ ਗਈ, ਜਿਹੜੀ ਉਹ ਲੀਕ ਕੀਤੀ ਗਈ ਇਨਫੋਰਮੇਸ਼ਨ, ਮੁੱਖ ਦੋਸ਼ੀ ਕੌਣ ਮੰਨਦੇ ਹੋ ਇਸ ਚੀਜ਼ ਦਾ? ਸਭ ਤੋਂ ਵੱਡੀ ਦਾ ਦੋਸ਼ੀ ਇਹ ਜ਼ਿੰਮੇਵਾਰ ਅਫਸਰ ਨੇ, ਕਿਉਂਕਿ ਸਿਕਿਉਰਿਟੀ ਘਟੀ ਹੁੰਦਾ। 15 ਦਿਨ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਵੀ ਰਹੇ ਹਾਂ, ਸਾਨੂੰ ਕਿਸੇ ਨੇ ਨਹੀਂ ਮਾਰਿਆ ਕਦੋਂ ਜਦੋਂ ਇਹਨਾਂ ਨੇ ਅਨਾਉਂਸ ਕਰਤੀ। ਔਰ ਦੋਸ਼ੀ ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਗੱਲ ਮੰਨੀ ਵੀ ਹੈ ਵੀ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਬਡਰਾ ਕਰ ਲਈ ਹੈ, ਫਿਰ ਉਹਦਾ ਸਾਡੇ ਘਰ ਤੇ ਹਮਲਾ ਕਰਨ ਦੀ ਵੀ ਪਲਾਨਿੰਗ ਕਰ ਲਈ। ਇਹਦੇ ਲਈ ਸਿੱਧੇ ਤੌਰ ਤੇ ਪੰਨੂ ਔਰ ਆਯੁਸ਼ ਮੈਡਮ ਜ਼ਿੰਮੇਵਾਰ ਨੇ। ਉਹਨਾਂ ਤੇ ਵੀ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਇਹਨਾਂ ਤੇ ਜਵਾਬਦਾਰੀ ਤੱਕ ਵੀ ਨਹੀਂ ਕੀਤੀ ਸਰਕਾਰ ਨੇ ਇਹਨਾਂ ਦੀ। ਗੁਰਬਖਸ਼ ਸਿੰਘ ਜੀ, ਹਰਪਾਲ ਚੀਮੇ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਲੋਕ ਸਭਾ ਜਲੰਧਰ ਚੋਣਾਂ ਨੂੰ ਲੈ ਕੇ। ਤੁਸੀਂ ਬਿਆਨ ਵੀ ਉਹਨਾਂ ਦਾ ਸੁਣਿਆ ਹੋਣਾ ਕਿ ਕਹਿੰਦੇ ਇਹਦੀ ਸਿਆਸਤ ਕਰ ਰਹੇ ਹੋ ਤੁਸੀਂ ਇਸ ਮਾਮਲੇ ਦਾ। ਕੱਲ ਬਿਆਨ ਵੀ ਤੁਸੀਂ ਸੁਣਿਆ। ਮੈਂ ਕੱਲ ਪ੍ਰਮਾਤਮਾ ਦੀ ਅਰਦਾਸ ਕਰ ਚੁੱਕਿਆ ਵੀ ਜੇ ਜੀ ਸਿਆਸਤ ਮੈਂ ਕਰ ਰਿਹਾ, ਪ੍ਰਮਾਤਮਾ ਕਰੇ ਚੀਮਾ ਵੀ ਜਲਦੀ ਕਰੇ ਹੋਏ ਜੀ ਸਿਆਸਤ, ਕਿਉਂਕਿ ਉਹ ਬਹੁਤ ਸੁਲਝੇ ਹੋਏ ਨੇਤਾ ਨੇ। ਮੈਂ ਜਦੋਂ ਪੁੱਤ ਦੀ ਅਰਥੀ ਮੋਢੇ ਤੋਂ ਲਾ ਕੇ ਜਦੋਂ ਬੋਲਣਗੇ ਨਾ, ਮੈਂ ਦੇਖੂੰਗਾ ਗਲਾ ਸਾਥ ਦਿੰਦਾ ਕਿ ਨਹੀਂ ਦਿੰਦਾ। ਹਾਲੇ ਤੱਕ ਉਹ ਜਿਸ ਚੀਜ਼ ਨੂੰ ਰਾਜਨੀਤੀ ਕਹਿੰਦੇ ਆ, ਉਹ ਸਾਡੀ ਮਜਬੂਰੀ ਹੈ। ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਸੀ, ਮੁਲਾਕਾਤ ਕਰ ਲੈਂਦੇ, ਸਾਨੂੰ ਭਰੋਸਾ ਦਿੰਦੇ, ਜੇ ਤਾਂ ਅਸੀਂ ਫੇਰ ਆਏ ਨੇ। ਤੁਹਾਡੇ ਕਹੇ ਤੋਂ ਅਸੀਂ ਉੱਥੋਂ ਉੱਠ ਖੜੇ ਹਾਂ, ਤੁਹਾਡੇ ਕਹੇ ਤੋਂ ਅਸੀਂ ਸੰਸਕਾਰ ਕਰ ਸਕਦੇ ਹਾਂ। ਤੁਹਾਡੇ ਅੱਜ ਤੱਕ ਅਸੀਂ ਇੱਕ ਘੰਟਾ ਵੀ ਕਦੇ ਸੜਕ ਨਹੀਂ ਰੋਕੀ, ਕਦੇ ਪੰਜਾਬ ਦੀ। ਲੋਕਾਂ ਤੋਂ ਉਮੀਦ ਕਰ ਰਹੇ ਹੋ, ਲੋਕਾਂ ਤੋਂ ਕੀ ਉਮੀਦ ਕਰ ਰਹੇ ਹੋ ਤੇ ਸਰਕਾਰ ਤੋਂ ਕੀ ਉਮੀਦ ਕਰ ਰਹੇ ਹੋ ਫਿਲਹਾਲ? ਸਰਕਾਰ ਤੋਂ ਤਾਂ ਕੁਛ ਯਾਰ ਹੁਣ ਉਮੀਦ ਮੇਰੀ ਜਿਹੜੀ ਹੈ ਉਹ ਬਹੁਤ ਠੰਡੀ ਚਾਹੀਦੀ ਹੈ। ਸਰਕਾਰ ਤੋਂ ਸਾਲ ਭਰ ਦੇ ਕਰੀਏ ਨਾ, ਕੁਝ ਮੇਰੇ ਪੱਲੇ ਨਹੀਂ ਪਿਆ। ਹਾਂ, ਲੋਕਾਂ ਤੋਂ ਕਾਫੀ ਉਮੀਦਾਂ ਨੇ ਔਰ ਉਹਨਾਂ ਦਾ ਰਿਸਪੌਂਸ ਵੀ ਦੇਖਣ 'ਚ ਬਹੁਤ ਵਧੀਆ ਲੱਗ ਰਿਹਾ ਹੈ। ਤਾਂ ਕੋਸ਼ਿਸ਼ ਹੈ ਵੀ ਲੱਗਦਾ ਵੀ ਮੰਨਣਗੇ ਅਸਰ ਸਾਡੀ ਗੱਲ। ਕੀ ਗੱਲਾਂ ਰੱਖ ਰਹੇ ਹੋ ਲੋਕਾਂ ਦੇ ਅੱਗੇ ਜਾ ਕੇ? ਕੀ ਤੱਥ ਰੱਖ ਰਹੇ ਹੋ ਆਖਿਰਕਾਰ ਲੋਕਾਂ ਦੇ ਅੱਗੇ, ਜਿਹੜੇ ਕਿ ਤੁਸੀਂ ਕਹਿ ਰਹੇ ਹੋ ਕਿ ਲੋਕ ਰਿਸਪੌਂਸ ਅੱਛਾ ਦੇ ਰਹੇ ਨੇ? ਲੋਕਾਂ ਨੂੰ ਮੈਂ ਜੋ ਮੇਰੇ ਨਾਲ ਹੋਈ, ਜੋ ਮੇਰੇ ਪਰਿਵਾਰ ਨਾਲ ਬੀਤੀ, ਉਹ ਅੱਗੇ ਰੱਖਦਾ। ਉਸ ਤੋਂ ਬਾਅਦ ਸਰਕਾਰ ਦਾ ਉਹ ਤਾਂ ਨਜ਼ਰੀਆ ਕੀ ਸੀ, ਸਰਕਾਰ ਨੇ ਕਿੰਨੀ ਕੁ ਮੇਰੀ ਗੱਲ ਸੁਣੀ, ਉਹ ਸਾਰੀਆਂ ਉਹਨਾਂ ਦੇ ਅੱਗੇ ਰੱਖਦੀ। ਫਿਰ ਉਹਨੂੰ ਕਹਿਣਾ ਵੀ ਇਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ। ਔਰ ਅਪੀਲ ਕਰਦਾ ਕਿ ਸਰਕਾਰ ਦੇ ਖਿਲਾਫ ਉਸ ਤੋਂ ਬਾਕੀ ਉਮੀਦਵਾਰ ਨੂੰ ਜਿਹੜਾ ਮਰਜ਼ੀ ਚੂਜ਼ ਕਰ। ਤੁਸੀਂ ਵਿਧਾਨ ਸਭਾ ਗਏ ਸੀਗੇ ਆਪਣੇ ਪਰਿਵਾਰ ਦੇ ਨਾਲ, ਪਰ ਉੱਥੇ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਉਸ ਤੋਂ ਬਾਅਦ ਵੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਕੁਝ ਵੀ ਨਹੀਂ ਆਇਆ।
ਮੁਲਾਕਾਤ ਤਾਂ ਨਾ ਹੁੰਦੀ ਚਲੋ ਕੋਈ ਵੱਡੀ ਗੱਲ ਨਹੀਂ, ਸਰਕਾਰ ਕੋਲ ਟਾਈਮ ਵੀ ਬੜਾ ਘੱਟ ਹੁੰਦਾ ਹੈ, ਪਰ ਘੱਟੋ ਘੱਟ ਮੈਨੂੰ ਫੋਨ ਕਰਕੇ ਇੰਨਾ ਕਿ ਤਾਂ ਜਤਾ ਦਿੰਦੇ ਵੀ ਤੁਸੀਂ ਆਏ ਸੀ, ਸਾਡੇ ਧਿਆਨ 'ਚ ਹੈ, ਸਾਡੇ ਕੋਲ ਰੁਝੇਵੇਂ ਨੇ, ਤੁਹਾਨੂੰ 10 ਮਹੀਨਾ ਵੀ ਬਾਅਦ 'ਚ ਮਿਲਾਂਗੇ, ਪਰ ਬਿਲਕੁਲ ਹੀ ਬਾਤ ਤੱਕ ਨਹੀਂ ਪੁੱਛੀ। ਇਸੇ ਕਰਕੇ ਨਿਰਾਸ਼ ਹੋ ਕੇ